जसवीर देख रहे मैं के पी सिंह स्वागत करता है। हरियाणा सिख गुरुद्वारा प्रबंधक कमेटी अडहॉक से एक बार मामला फिर सुर्खियों में है। मामला इस करके सुर्खियों में है, पंजाब सरकार ने एक हल्फनामा दिता सुप्रीम कोर्ट के, सुप्रीम कोर्ट में हल्फनामा देने की तरीक बहुत पिछे हो सकती है, पर इस तरीक के नाल पंजाब दे विच एक नवा भूचाल आ गया। कल्ले पंजाब दे विच नहीं, सारे किते जिथे सिख वसदे आ उत्थे सवाल खड़े होने लग पे कि हल्फनामे नाल नवा की होगा। सवाल यह भी पूछे जाण कि सिख गुरद्वारा एक्ट 1925 के तहत कि यह सब कुछ हो सकता है। सवाल यह भी पूछा जाएगा पंजाब पुनर्गठन एक्ट 1966 के मुताबिक सब कुछ हो सकता है। बहुत सारे सवाल यहोजे हो गए जो कानूनी नुकत्या समझना भी लाजमी हैगा, हालांकि सियासत इस पिछे हैगी है। सवाल यह भी होएगा कि कमेटी ते नवा कलेश की है। हरियाणा कमेटी से हंगामा हो रहा, अज बहस क्यों कर रहे हैं टू द पॉइंट पर तुम पॉइंट टू पॉइंट फटाफट दस दिए। हरियाणा सिख गुरुद्वारा प्रबंधक कमेटी अडहॉक से मुड़ सियासी घमसान मच गया। सुप्रीम कोर्ट में पंजाब सरकार के कमेटी की हमायत वाले हल्फनामे से हंगामा हो रहा। हरियाणा वक्री गुरद्वारा कमेटी के गठन के हक में उतर रही है पंजाब सरकार, जब तत्काली पंजाब सरकार ने मना करता सी वक्ख सूबे नूं कानून बनाने सोध करने का अधिकार होवे, ये भी हल्फनामे में किया गया। सिख गुरुद्वारा एक्ट 1925 संविधानक कानून बन तो पहला का एक्ट है, यह भी किया गया। पंजाब सरकार के हल्फनामे का हरियाणा कमेटी के आगू ने स्वागत किया, जाहिर जी गल उन्हें स्वागत करना सी कर दिता। तो श्रोमणी कमेटी के श्रोमणी अकाली दल ने विरोध करना, उन्होंने विरोध भी करता। कैप्टन अमरिंदर सिंह ने उन्होंने घेर लिया, उन्होंने कहा कि सिख संस्थावों को कमजोर करना तो पंथक मसलों में दखल देने तो बाद आवे कैप्टन अमरिंदर सिंह। बड़ा सवाल यह पूछा जाएगा एच एस जी एम सी के हक में कैप्टन सरकार के सुप्रीम कोर्ट में हल्फनामे नवा की होगा, इस सवाल से बहस करा। पैनल साडा मौजूद है, उन्होंने तारुफ करा रहे हैं प्रोफेसर मनजीत सिंह पोलिटिकल एनालिस्ट ने। प्रोफेसर मनजीत सिंह तुहाडा बहुत स्वागत है। हरदीप सिंह एस जी पी सी के आजाद तौर पर मैंबर है, इन्हां दी शमूलियत इस लिए जरूरी हैगी है कि यह एस जी पी सी दे विच जिहड़े मते पैंदे उन्हां बारे भी चंगी तरह जानते हैं, सुप्रीम कोर्ट तक जिहड़े केस पहुँचते उन्हां बारे भी चंगी तरह जानते हैं, तो श्रोमणी कमेटी की ताकत तो सूबों की कमेटियां की ताकत बारे भी चंगी तरह जानते हैं, तो सिख गुरुद्वारा एक्ट तो पंजाब पुनर्गठन एक्ट बारे भी ये चंगी तरह जानते जो योजा मसला खड़ा हो। इस करके हरदीप सिंह सद्या, हरदीप सिंह बहुत स्वागत है। अर्शदीप सिंह कलेर ये श्रोमणी अकाली दल के बुलारे है, तो नाल जो श्रोमणी अकाली दल तो श्रोमणी कमेटी विरोध करती हैगी तो एक वकील के तौर पर भी तर्क रख सकती है, तो सियासतदान के तौर पर भी तर्क रख सकती है। इस करके मिस्टर कलेर सद्या, कलेर साहब बहुत स्वागत है। गुरमनीत सिंह मांगड़ कांग्रेस से बुला रहे हैं, इन्हों समझ की कोशिश करा कि इस पूरे मामले के हल्फनामे के सिर्फ कले कैप्टन साहब ही नज़र आ रहे हैं, जां कैप्टन साहब के पिछे कोई होर कैप्टन तो नहीं हैगा। इस सवाल इन्हों तो हमने लाजमी है कि कैप्टन अमरिंदर सिंह के तर्क के नाल कि पंजाब नूं कोई नुकसान तो नहीं होगा, सिख कौम नूं कोई नुकसान तो नहीं होगा, श्रोमणी कमेटी कोई नुकसान तो नहीं हो जा रहा है, इहोजे सवाल पूछने लाजमी होंगे। इस करके गुरमनीत मांगड़ नूं सद्या। मांगड़ साहब तुहाडा बहुत स्वागत है। सब तो पहला सवाल अर्शदीप कलेर तुहानूं करना चाहूँगा। कलेर साहब तुसीं विरोध करदे पे हो, हल्फनामा दित्ता तुसीं, केस तो नहीं हारगे? के पी जी गल हल्फनामा देने की नहीं हैगी, गल यह हैगी है कि कांग्रेस सरकार की जिहड़ी सौड़ी सोच है सिख गुरद्वारा प्रति और सिख इंस्टीट्यूशनस के प्रति वो इन्होंने सामने रखती हैगी। ये पहला भी जो हरियाणा के रौला पिया सी, भुपिंदर सिंह हुड्डा साहब के टाइम में काम होया सी, हुण आके उन्हूं सैकेंड करता उस पार्टी के पंजाब के मुख्यमंत्री कैप्टन अमरिंदर सिंह जी ने। मेरा इन्हों सीधा सीधा सवाल है कि जेड़ा एक सेंट्रल एक्ट हैगा, एक एडी वड्डी इंस्टीट्यूशन हैगी है, ये उन्हूं किस गिणी मिथी साजिश के तहत ढाल आने की? कलेर साहब, कलेर साहब मैनूं एक चीज़ समझाओ, तुसीं इस नूं पोलिटिकल डिबेट बनाया जाए या लीगली डिबेट बनाया जाए? कोई लीगल मतलब नहीं है, सिर्फ पॉलिटिकली मोटिवेटेड है। फिर क्यों टेंशन ले रहे हो? केपी जी नहीं, तुसीं ये गल समझो, सिख गुरुद्वारा एक्ट दे विच पंजाब गवर्नमेंट वालों दिता होया कोई भी एफीडेविट, मैं कानूनी पक्ष तो यह गल हुण कह रहा, पंजाब गवर्नमेंट का एफीडेविट बहुत रेलेवेंस है उहदे दी, इसलिए पंजाब गवर्नमेंट बिना सोचे समझे अगर हुण कांग्रेस दी उरे मौजूदा सरकार इस तरह के नाल सिख इंस्टीट्यूशनस दे विच दखलअंदाजी करेगी, इहदा फिर सीधा सीधा मतलब है कि हुण जो पिछले दिनों तो राजनीति हो रही है किते ना किते किते मुतवाजी जथेदार खड़े किए जाते हैं और उस साजिश के एक तहत अज एफीडेविट दिता गया पंजाब सरकार वालों। ठीक है गुरमीत मांगट, हाँ जी, तुसी सिख संस्थावां कमजोर करने लगे हो? नहीं जी, के पी जी ये कलेर साहब तो इन्हों की पार्टी का भ्रम है, ये पूरी पूरी गल नहीं दस सके, इन्हों का मतलब यह है कहता कि पंजाब के होर मसले है जेडे उन्होंने भी पंजाब कमजोर हो जाएगा? नहीं बिल्कुल जी, इदा की कोई गल नहीं। देखो एक सिंपल जी गल है, जिहड़ा धर्म है वह बंदे की आस्था आ, हरेक स्टेट के सरकमस्टांस डिफरेंट है, यूपी सिखा के कोई होर इशूज़ हो सकते, उन्होंने धार्मिक कोई होर इशूज़ हो सकते हैं,
तो ये कोई जरूरी नहीं भी जड़ा बैठा अमृतसर दे विच हुण हरियाणे ने मंग क्यों की आपां नूं ये भी सोचण की लोड़ है वो कोई हिंदुआ भाइया ने या किसी होर ने तो नहीं की मंग तो एक्चुअली सिख भाइया ने ही चक्की सी ना जी हुण गल यह है भी ये इस चीज़ को कबूल नहीं रहे पानी मंगते पे दे दो फिर दैट इज़ अ सैपरेट इशू जी साढ़े को इनफ पानी सीगा असी पहला दिंदे भी रहे हुण साढ़े को इन्ना पानी है नहीं गा ठीक है हुण इशू यह है ये इस चीज़ को एक्सैप्ट करन नूं तैयार नहीं गए कि सिखां दे जिहड़े अहम मसले है ओ ए उना नू सही माने ते और उना दी उना ते खरे नहीं उतर पा रहे हैगे ते लोग तुसी देखो SGPC दा एक मेरे इत्थे बैठे है अपने आजाद साहब ए इस गल दे ते मैनू थोड़ा जिहा होर चानण पा देणगे धर्म प्रचार एक उना दा एक डिपार्टमेंट हैगा जिहदे च फंड अलॉट हुंदा है ते उहदे च किन्ना फंड किथे जांदा है किथे धर्म प्रचार कीता जांदा है नहीं तुहानूं लगदा घोटाला हो रहा है मैं घोटाले खुल के मैं खुल के हलफनामा भी दिंदे फिर खुल के नहीं कहते मेरी गल सुनो हलफनामा असीं की दिता भी जिहड़े हरेक स्टेट दे विच सिख है उहनां नूं अपनी जिहड़ी लोकल गुरद्वारा कमेटी हैगी है हां जी उहनूं उहदा हक मिलना चाहीदा हरदीप सिंह जी इस हलफनामे दा कोई मतलब है इस केस दे नाल मैं सब तो पहली गल तां इह कहांगा कि मैं जिहड़ी गल कहनी है तुसी दो एंगल कहे ने कि एक लीगल एक पोलिटिकल मेरे लिए ना लीगल इंपोर्टेंट या ना पोलिटिकल इंपोर्टेंट है इस करके प्लीज लीगल ते पोलिटिकल मेरे नाल ना प्लीज मैं हाँ सिद्धांतक मेरा पक्ष यह है मेरी लड़ाई किसी एक धिर या अकाली दल नाल या किसी नाल ओ नाल नहीं है सिद्धांतक गल ते ठीक है बोलो मैं तो इं कहंगा कि 1925 दे विच बनिया ए एक्ट या इं कह लो सिखी जदों कानून दे तहत आ गई सिख धर्म जिहड़ा हैगा ओ कानून दे दायरे च आ गया पार्लीमेंट दे पार्लीमेंट्री एक्ट जिहड़ा है उस तो बाद जदों बन गया है उस दिन साढ़े तो सब तो वड्डी गलती हो गई है अज वाले दी गल छड्ड ही दिओ और मैं थोड़ा ऐड ऑन करदा तुहाडे सवाल ते तुसीं कह रहे हो कि जे केंद्र दे तहत एक्ट आ गया इहदा मतलब है कि संघी ढांचे नूं खोरा लग रहा है ये कहना चाह रहे हो संघी ढांचे नूं खोरा नहीं लग रहा जिहड़ा हैगा रिलीजन हैगा बिलीफ हैगा ये स्टेट दा सब्जेक्ट नहीं है ठीक है ठीक है वड्डा मुद्दा ये है असी बेसिक गलती एक मुढ़ली गलती हो गई और उसके खमियाजे उसके जो रिपरकशंस ने वो डे बाय डे आ रही ने और आते समय आनिया ने तुम कहने कि SGPC का नवा कलेश की है कलेश उदन छिड़ गया गलती उस दिन हो गई असी तो कहने कि असी बहुत कुछ उदो कमाई कर ली कमा नहीं लिता असी गवा लिता उदो यह मुख कारण आ और मैं एक गल कह कि यदा यह सिद्धांतक नजरिए पक्ष तो जो गल कही फिर जे हूँ लीगल एंगल है कि 1966 का ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆ ਉਹਦਾ ਸੈਕਸ਼ਨ 72 ਉਹਦੀ ਉਸ ਦੀ ਇੱਕ ਧਿਰ ਜਿਹੜੀ ਹੈ ਇੰਟਰਪ੍ਰੀਟੇਸ਼ਨ ਕੁਛ ਦਿੰਦੀ ਹੈ ਹਰਿਆਣਾ ਗਵਰਨਮੈਂਟ ਨੇ ਇੰਟਰਪ੍ਰੀਟੇਸ਼ਨ ਦਿੱਤੀ ਕਿ ਯੈਸ ਉਸਦੇ ਤਹਿਤ ਜਿਹੜੇ ਐਗਰੀਕਲਚਰ ਯੂਨੀਵਰਸਿਟੀ ਐਂਡ ਅਦਰਸ ਜਿਹੜੇ ਨੇ ਅਤੇ ਗੁਰਦੁਆਰਾ ਐਕਟ ਜਿਹੜਾ ਹੈਗਾ ਉਹਦੇ ਤਹਿਤ ਜਿਹੜਾ ਵੱਖਰੀ ਕਮੇਟੀ ਬਣ ਸਕਦੀ ਹੈ ਉਸਦਾ ਹਰਭਜਨ ਸਿੰਘ ਜਿਹੜੇ SGPC ਮੈਂਬਰ ਹਰਿਆਣਾ ਤੋਂ ਉਹਨਾਂ ਨੇ ਜਿਹੜਾ ਹੈ ਇਸ ਨੂੰ ਜਿਹੜਾ ਹੈ ਕਾਊਂਟਰ ਕੀਤਾ ਅਤੇ ਉਹ ਅਕਾਲੀ ਦਲ ਦੀ ਜਿਹੜੀ ਹੈਗੀ ਹੈ ਉਹਦੀ ਇੰਟਰਪ੍ਰੀਟੇਸ਼ਨ ਡਿਫਰੈਂਟ ਆ ਕਿ ਰੀਆਰਗੇਨਾਈਜੇਸ਼ਨ ਐਕਟ ਉਹ ਡਿਫਰੈਂਟ ਗੱਲ ਕਹਿੰਦਾ ਇੱਥੇ ਲੜਾਈ ਹੈ ਪਰ ਮੈਂ ਇੱਕ ਗੱਲ ਕਹਾਂ ਜੇ ਹੁਣ ਸਟੇਟਸ ਦੇ ਵਿੱਚ ਹੈ ਹਜ਼ੂਰ ਸਾਹਿਬ ਬੋਰਡ ਹੈ ਉਹ ਕਿਹਦੇ ਕੋਲ ਹੈ ਉਹ ਸੈਂਟਰਲ ਐਕਟ ਹੈ ਉੱਥੇ ਦੇ ਗੁਰਦੁਆਰਾ ਤਖ਼ਤ ਹੈ ਤੁਹਾਡਾ ਵਿੱਚ ਉਹ ਜਿਹੜਾ ਸਟੇਟ ਬੋਰਡ ਆ ਸਟੇਟ ਬੋਰਡ ਆ ਇਸੇ ਤਰੀਕੇ ਜਿਹੜਾ ਮੈਂ ਤੇ ਮੈਂ ਹੁਣ ਇਸ ਤੋਂ ਅੱਗੇ ਇੱਕ ਗੱਲ ਕਹਿ ਦੇਣੀ ਚਾਹੁੰਦਾ ਜਿਹੜੀਆਂ ਅਸੀਂ ਪਿਛਲੇ ਦੋ ਦਿਨਾਂ 'ਚ ਵੀ ਡਿਬੇਟਸ ਕਰਦੇ ਪਏ ਹਾਂ ਜੀ ਇਹ ਹੋ ਗਿਆ ਉਹ ਹੋ ਗਿਆ ਮੇਰੀ ਨਹੀਂ ਲੌਂਗੋਵਾਲ ਸਾਹਿਬ ਨਾਲ ਅਤੇ ਢੀਂਡਸਾ ਸਾਹਿਬ ਦੀ ਲੜਾਈ 'ਤੇ ਮੇਰਾ ਪਰਸਨਲ ਕੁਛ ਨਹੀਂ ਲੈਣਾ ਦੇਣਾ ਜੇ ਰੋਜ਼ ਦੇ ਅਸੀਂ ਜਿਹੜਾ ਜੋ ਰੋਜ਼ ਜਲੂਸ ਨਿਕਲਦਾ ਪੈਸੇ ਕੌਮ ਦਾ ਮੈਂ ਉਹਦੇ ਸੰਬੰਧ 'ਚ ਕਹਿਣਾ ਚਾਹੁੰਦਾ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਇੱਕ ਤਰਫ ਅਸੀਂ ਮੰਗਦੇ ਹਾਂ ਕਿ ਕੰਟਰੀ ਦਾ ਜਿਹੜਾ ਢਾਂਚਾ ਹੋਵੇ ਫੈਡਰਲ ਹੋਵੇ ਇੱਕ ਪਾਸੇ ਤਾਂ ਅਸੀਂ ਚਾਹੁੰਦੇ ਹਾਂ ਸਟੇਟਸ ਨੂੰ ਵੱਧ ਅਧਿਕਾਰ ਹੋਣ ਮੈਂ ਇਸੇ ਪੱਖ ਤੋਂ ਜੇ ਕਹਾਂ ਕਿ ਇਹ ਸਾਰਾ ਕੁਝ ਸੈਂਟਰਲਾਈਜ਼ਡ ਹੋਇਆ ਪਿਆ ਇਸ ਕਾਨੂੰਨ ਦੇ ਤਹਿਤ ਸਭ ਕੁਝ ਸੈਂਟਰਲਾਈਜ਼ਡ ਹੋਇਆ ਪਹਿਲਾਂ ਵੀ ਕਈ ਵਾਰੀ ਕਿਹਾ ਜੀ ਸੋਧ ਹੋਣੀ ਚਾਹੀਦੀ ਹੈ ਪਹਿਲਾਂ ਹਰਿਆਣਾ ਕਮੇਟੀ ਬਣੀ ਸੀ ਮੈਂ ਤਾਂ ਹੋਰ ਮੈਂ ਇੱਕ ਮੇਰਾ ਇੱਕ ਮੇਜਰ ਪੁਆਇੰਟ ਆ ਮੈਂ ਇਸ ਡਿਬੇਟ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੁੰਦਾ ਸਿੱਖ ਸੰਗਤ ਨੂੰ ਸੋਚਣਾ ਚਾਹੀਦਾ ਮੈਨੂੰ ਸਰਕਾਰ ਪੰਜਾਬ ਤੋਂ ਨਹੀਂ ਕੋਈ ਲੈਣਾ ਦੇਣਾ ਪਿਛਲੀ ਸਰਕਾਰ ਤੋਂ ਨਹੀਂ ਲੈਣਾ ਦੇਣਾ ਕਾਂਗਰਸ ਤੋਂ ਨਹੀਂ ਲੈਣਾ ਦੇਣਾ ਅਕਾਲੀ ਦਲ ਤੋਂ ਨਹੀਂ ਲੈਣਾ ਦੇਣਾ ਮੈਂ ਤਾਂ ਇਸ ਦੇ 'ਚ ਕਹਾਂ ਕਿ ਜਿਹੜਾ ਹੈਗਾ ਸੈਂਟਰਲਾਈਜ਼ ਗੁਰਦੁਆਰਾ ਐਕਟ ਹੈ ਇਹ ਇਹਦੇ 'ਚ ਆਰਟੀਕਲ 2 ਨੇ ਇੱਕ ਆਰਟੀਕਲ 85 ਦੇ ਵਿੱਚ ਨੇ ਇੱਕ ਸੈਕਸ਼ਨ 87 ਦੇ ਵਿੱਚ ਨੇ ਗੁਰਦੁਆਰਾ ਸੈਕਸ਼ਨ 87 ਵਿਚਲੇ ਗੁਰਦੁਆਰਾ ਦਾ ਪ੍ਰਬੰਧ ਲੋਕਲ ਸੰਗਤ ਸੰਭਾਲਦੀ ਹੈ ਉਹ ਭਾਵੇਂ ਹਰਿਆਣੇ ਦੀ ਹੋਵੇ ਕਿਤੇ ਦੀ ਹੋਵੇ ਕਿਸੇ ਇੱਕ ਜ਼ਿਲ੍ਹੇ ਦੀ ਹੋਵੇ ਇੱਕ ਸ਼ਹਿਰ ਦੀ ਹੋਵੇ ਅਤੇ 85 ਸੈਕਸ਼ਨ ਦੇ ਵਿੱਚ ਜਿਹੜੇ ਗੁਰਦੁਆਰੇ ਉਹ ਸਾਰਿਆਂ ਦਾ ਪ੍ਰਬੰਧ ਸੈਂਟਰਲੀ ਹੁੰਦਾ ਹੈ ਮੇਰੀ ਤਾਂ ਮੰਗ ਇਸ ਤੋਂ ਕਿਤੇ ਉੱਪਰ ਹੈ ਹਰਿਆਣਾ ਕਮੇਟੀ ਤੋਂ ਉੱਪਰ ਹੈ ਇਸ ਐਫੀਡੈਵਿਟ ਤੋਂ ਉੱਪਰ ਹੈ ਸਾਰੇ ਤੋਂ ਉੱਪਰ ਹੈ ਕਿ ਹਰ ਡਿਸਟ੍ਰਿਕਟ ਲੈਵਲ ਤੇ ਹਰ ਗੁਰਦੁਆਰਾ ਲੋਕਲ ਸੰਗਤ ਦੇ ਹਵਾਲੇ ਹੋਣਾ ਚਾਹੀਦਾ ਔਰ ਸੈਂਟਰਲੀ ਸਿੱਖ ਬਾਡੀ ਜਿਹੜੀ SGPC ਜਾਂ ਜਿਹੜੀ ਐਪੈਕਸ ਬਾਡੀ ਹੈਗੀ ਹੈ
इस असी एक जड़ा है इन्हों की कोआर्डीनेशन के लिए इन्हों की वड्डी धिर वड्डी सोच वाली वड्डे कमां दे लई बेसिकली तुसीं कहना चाह रहे हो कि सिख कौम नूं ताकत देनी है तो ताकत जिहड़ी अखीर तक जानी चाहीदी है वह फैडरल ढांचे दे रूप विच फैडरल ढांचे रूप विच एक छोटा ब्रेक लवांगे ब्रेक तो वापस आवांगे असीं कल्ला कल्ला पॉइंट तुहानूं समझाउण दी कोशिश करांगे क्योंकि कमेटी ते नवां कलेश इसका मतलब ही नहीं है कल्ले दे सियासी मतलब कढ़ने चाहीदे है कि बहुत सारे होर मतलब भी हैगे जिहड़े सानूं समझणे पैणगे इन्हां विच सवाल गलत भी पुछे जाणगे पर उहनां दा जवाब सही मिलण दी उम्मीद विच बैठा मैं ब्रेक तो वापस आके गलत सवाल ही पुछूंगा ते सही तां करूंगा ही करूंगा सवाल एक पुछने बड़ा सवाल असं पुछ रहे एच एस जी एम सी के हक में कैप्टन सरकार से सुप्रीम कोर्ट में हलफनामे नवा की होगा प्रोफेसर मनजीत सिंह मैं क्या गलत सवाल ही पुछूंगा सही भी पुछूंगा गलत सवाल यह है कि संघी ढांचे से जिन्होंने जो सूट करता वह कह दिया शंभू बार्डर तो बाद संघी ढांचा भुल जाते हैं सारे लोग कैप्टन अमरिंदर सिंह का यह दा जे सही तरीके समझा जाए तो संघी ढांचे दियाँ जिहड़ियां सही मायने च सानू चीज़ां मिलनियां चाहीदियां सी उस मुताबक इसनू हलफनामे नू समझा जावे जां इह समझा जावे कि कैप्टन अमरिंदर सिंह जिहड़े तत्काली मुख्यमंत्री आ हरियाणा दे मिस्टर हुड्डा जां कांग्रेस पार्टी आ उन्हां दे एजेंडे नू सपोर्ट करदे दो गल्लां मैं कहणियां चाहूँगा पहला तो जिहड़ा बिल्कुल हरदीप हुणा ने जिहड़ी गल कहण दी कोशिश कीती है मतलब कोशिश की कही है कि जिहड़ा 1925 दा एक्ट आ उहदी बैकग्राउंड इह आ कि जदों सिख जिहड़े वड्डे समुदाय एजीटेशन नाल लड़ रहे सीगे गुरद्वारियां नूं आजाद कर रहे सी जिहड़े उत्थे बैठ गए सी मठाधारी उहदी बैकग्राउंड च जदों इहदे पोलीटिकल रैपरकशन होण लगे ते इक पॉलिटिक्स वल सिख दा जिहड़ा इक पोलीटिकल ताकत बण लगे तां उहनां ने इह एक्ट दे विच लिया के इहनूं रेगूलेट कीता कि तुसीं हुण इहदे तहत अपनियां चोणां जे वो करो तां कि इक किस्म दा इहनां ते अंकुश हो सके इहनां नूं रेगूलेट कीता जा सके इह ते अंग्रेज़ां दा सीगा हुण सवाल आ कि ਇਹ ਵੀ ਇੱਕ ਬੜੀ ਡੇਂਜਰ ਦੀ ਗੱਲ ਹੈਗੀ ਸਾਡੇ ਦੇਸ਼ ਦੇ ਵਿੱਚ ਕੋਈ ਰਾਜਨੀਤੀ ਨਹੀਂ ਚੱਲਦੀ ਜਿਹੜੀ ਮੱਠਾਂ ਤੋਂ ਡੇਰਿਆਂ ਤੋਂ ਜਾਤਾਂ ਤੋਂ ਧਰਮ ਤੋਂ ਬਗੈਰ ਚੱਲਦੀ ਹੋਵੇ ਜੇ ਸਿੱਖ ਫਲਸਫਾ ਇੱਕ ਅਲਟਰਨੇਟਿਵ ਫਲਸਫਾ ਉਹਨੂੰ ਇਕੱਲੇ ਫੈਡਰਲਿਜ਼ਮ ਦੇ ਨਾਂ 'ਤੇ ਅਸੀਂ ਢਾਹ ਨਹੀਂ ਲਾ ਸਕਦੇ ਹੈਗੇ ਉਸ ਦੇ ਵਿਚਾਰ ਨੂੰ ਬਚਾਉਣਾ ਜਿਹੜਾ ਉਹਦਾ ਸੈਂਟਰ ਆ ਅੱਜ ਮੈਂ ਇੱਕੋ ਇਗਜ਼ੈਂਪਲ ਦਿੰਦਾ ਕੈਥੋਲਿਕਸਿਜ਼ਮ ਉਹ ਤਾਂ ਕੈਥੋਲਿਕਸ ਕਿੱਥੋਂ ਚੱਲਦੇ ਆ ਰੋਮ ਤੋਂ ਚੱਲਦੇ ਆ ਉਹ ਸਾਰੀ ਔਰਗੇਨਾਈਜੇਸ਼ਨ ਭਾਵੇਂ ਉਹ ਅਫਰੀਕਾ ਆ ਲੈਟਿਨ ਅਮਰੀਕਾ ਆ ਕਿਤੇ ਵੀ ਆ ਸਾਰੀ ਦੁਨੀਆ 'ਚ ਫੈਲੇ ਹੋਏ ਆ ਸਾਡੇ ਇੰਡੀਆ ਦੇ ਆਦੀਵਾਸੀਆਂ ਸਾਰਾ ਨੌਰਥ ਈਸਟ ਜਿਹੜਾ ਆ ਕ੍ਰਿਸਚੀਅਨ ਹੈਗੇ ਕਾਫੀ ਵੱਡੀ ਗਿਣਤੀ 'ਚ ਉੱਥੇ ਕਿਵੇਂ ਆ ਉਹਨਾਂ ਦਾ ਇੱਕ ਸੈਂਟਰਲਾਈਜ਼ ਵੀ ਆ ਡੀਸੈਂਟਰਲਾਈਜ਼ ਵੀ ਆ ਤੁਸੀਂ ਡੀਸੈਂਟਰਲਾਈਜ਼ ਦੇ ਨਾਂ 'ਤੇ ਡੈਮੋਕ੍ਰੇਸੀ ਦੇ ਨਾਂ 'ਤੇ ਇਹ ਨਹੀਂ ਕਰ ਸਕਦੇ ਕਿ ਉਹ ਜਿੱਥੇ ਦੇ ਹੋਣ ਉੱਥੇ ਫਿਰ ਕੀ ਹੋਊਗਾ ਉਹਦਾ ਰੈਪਰਕਸ਼ਨ ਇਹ ਹੋਊਗਾ ਜੇ ਕੋਈ ਹਰਿਆਣੇ ਦੇ ਸਿੱਖ ਬੈਠੇ ਹੋਏ ਆ ਉਹ ਜ਼ਿਆਦਾ ਹਰਿਆਣੇ ਦੀ ਗੌਰਮੈਂਟ ਵੱਲ ਵੇਖਣਗੇ ਅਤੇ ਉਹ ਉਹਨਾਂ ਦੀ ਗੁੱਡੀ ਘੁਮਾਉਣਗੇ ਕਿ ਇੰਨੀਆਂ ਕੁ ਵੋਟਾਂ ਹੈਗੀਆਂ ਇੰਨੀ ਕੁ ਬੁਰਕੀ ਪਾ ਦਿਓ ਉਹਦੇ ਮੁਤਾਬਕ ਉੱਥੇ ਉਹ ਆਪਣਾ ਤਰੀ ਜਾਣ ਸਿੱਖੀ ਕੈਪਟਨ ਅਮਰਿੰਦਰ ਸਿੰਘ ਨੇ ਐਫੀਡੇਟ ਦੇ ਕੇ ਗਲਤੀ ਕੀਤੀ ਬਿਲਕੁਲ ਇਸ ਕਿਸਮ ਦਾ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਉਹਨਾਂ ਨੂੰ ਆਪ ਇਸ ਗੱਲ 'ਚ ਇੰਟਰਵੀਨ ਕਰਨੀ ਨਹੀਂ ਚਾਹੀਦੀ ਜੇ ਕਰਨੀ ਚਾਹੀਦੀ ਹੈ ਤਾਂ ਸਾਡੇ ਕੋਲ ਅਕਾਲ ਤਖਤ ਦੇ ਜਥੇਦਾਰ ਹੈਗੇ ਆ ਉਹਨਾਂ ਦੇ ਉਹ ਧੇਰ ਹੈਗੀ ਆ ਪੰਜਾਬ ਸਰਕਾਰ ਉੱਥੇ ਜਵਾਬ ਦੇਣਾ ਬੰਦਾ ਤੇ ਜਵਾਬ ਕੀ ਦਿੰਦੇ ਹੋ ਤੇ ਪੁੱਛ ਕੇ ਦੇਣ ਕਿਉਂਕਿ ਜੇ ਉਹ ਸਿੱਖ ਵੀ ਦੇ ਹੈਗੇ ਆ ਜਦ ਕਹਿ ਦੇਣ ਮੈਂ ਸਿੱਖ ਨਹੀਂ ਹੈਗਾ ਮੈਂ ਇਕੱਲਾ ਚੀਫ ਮਿਨਿਸਟਰ ਹੈਗਾ ਉਹ ਜਦੋਂ ਲੋੜ ਪੈਂਦੀ ਆ ਉਦੋਂ ਤਾਂ 1000 ਕਰੋੜ ਰੁਪਇਆ ਵੀ ਖਰਚ ਕਰ ਦਿੰਦੇ ਆ ਗੁਰੂ ਨਾਨਕ ਦੇਵ ਜੀ ਦੇ ਤੁਹਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਸਿੱਖਾਂ ਦੀ ਤਾਕਤ ਵੰਡਣਾ ਚਾਹੁੰਦੇ ਆ ਮੈਨੂੰ ਲੱਗਦਾ ਕਿ ਇਹਦੇ 'ਚ ਵੰਡੀ ਜਾਊਗੀ ਕਮਜ਼ੋਰ ਹੋਊਗਾ ਕਮਜ਼ੋਰ ਹੋਊਗਾ ਤੁਹਾਨੂੰ ਲੱਗਦਾ ਬਿਲਕੁਲ ਗੁਰਮਿੰਦ ਮਾਂਗਟ ਹਾਂਜੀ ਕੈਪਟਨ ਅਮਰਿੰਦਰ ਸਿੰਘ ਸਿੱਖਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ ਸਿੱਖਾਂ ਦੀ ਤਾਕਤ ਹੈ ਉਹਨੂੰ ਢਾਹ ਲਾਉਣਾ ਚਾਹੁੰਦੇ ਦੇਖੋ ਕੇਪੀ ਜੀ ਇਹ ਪ੍ਰੋਫੈਸਰ ਸਾਹਿਬ ਦਾ ਆਪਣਾ ਨਜ਼ਰੀਆ ਹੈ ਐਵਰੀ ਹਰੇਕ ਬੰਦੇ ਦਾ ਇਹਨਾਂ ਨੂੰ ਜਿਹੜੀ ਗੱਲ ਲੱਗੀ ਠੀਕ ਹੈ ਮੈਂ ਇਹਨਾਂ ਦੀ ਗੱਲ ਦਾ ਸਨਮਾਨ ਕਰਦਾ ਲੇਕਿਨ ਜੇ ਸਾਡੀ ਸਰਕਾਰ ਨੇ ਸਾਡੀ ਪਾਰਟੀ ਨੇ ਇਹ ਸਟੈਂਡ ਲਿਆ ਮੈਂ ਤੁਹਾਨੂੰ ਔਨ ਦੀ ਰਿਕਾਰਡ ਕਹਿਣਾ ਚਾਹੁੰਦਾ ਹਾਂ 2014 ਦੇ ਵਿੱਚ ਵੀ ਜਦੋਂ ਆਹ ਹਰਿਆਣੇ ਦੇ ਵਿੱਚ ਇਨੀਸ਼ੀਏਟਿਵ ਚੱਲਿਆ ਚੁੱਕਿਆ ਗਿਆ ਸੀਗਾ ਸਾਡੇ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਵੀ ਇਸ ਮੂਵਮੈਂਟ ਨੂੰ ਸਪੋਰਟ ਕੀਤਾ ਸੀਗਾ ਕਿ ਕਿਉਂਕਿ ਕਿਤੇ ਨਾ ਕਿਤੇ ਇਤਿਹਾਸ ਗਵਾਹ ਆ ਕਿ ਸਾਡੇ ਜਿਹੜੇ ਐਸ ਜੀ ਪੀ ਸੀ ਹੈ ਉਹਦੀ ਫੰਕਸ਼ਨਿੰਗ ਇੰਨੀ ਸਹੀ ਨਹੀਂ ਸੀਗੀ ਉਹ ਇੱਕ ਫੈਮਿਲੀ ਦੇ ਆਲੇ ਦੁਆਲੇ ਉਹਦੇ ਕੰਟਰੋਲ ਥੱਲੇ ਤਾਂ ਆਪਾਂ ਮਸੰਦ ਕੱਢਣੇ ਸੀਗੇ ਮਸੰਦ ਫਿਰ ਆ ਕੇ ਬਹਿ ਗਏ ਆ ਜੀ ਸੋ ਬੇਸਿਕਲੀ ਕੀ ਹੈ ਫੈਡਰਲ ਸਟਰਕਚਰ ਹੈਗਾ ਆ ਮਤਲਬ ਅਸੀਂ ਵੀ ਉਹਨੂੰ ਐਪਰੀਸ਼ੀਏਟ ਕਰਦੇ ਹਾਂ ਮੈਂ ਆਪਣੇ ਹਰਦੀਪ ਸਿੰਘ ਹੁਣਾਂ ਦੀ ਗੱਲ ਨਾਲ ਕਾਫੀ ਇਤਫਾਕ ਰੱਖਦਾ ਵੀ ਉਹਨੂੰ ਲੋਕਲ ਹਰੇਕ ਮਤਲਬ ਲੋਕਲ ਮਸਲੇ 'ਚ ਲੋਕਲ ਮਸਲੇ ਹੈ ਜੀ ਉਹਨੂੰ ਇੱਕ ਥਰਡ ਸਟੇਟ 'ਚ ਬੈਠਾ ਉਹਦੇ ਉਹਨੂੰ ਉਹਦਾ ਬਿਲਕੁਲ ਵੀ ਭਾਫ ਨਹੀਂ ਹੋਊਗਾ ਵੀ ਕੀ ਆ ਯੈਸ ਐਸ ਜੀ ਪੀ ਸੀ ਐਜ਼ ਆ ਐਪੈਕਸ ਬਾਡੀ ਠੀਕ ਹੈ ਮੇਰੇ ਖਿਆਲ ਨਾਲ ਪੂਰੀ ਦੁਨੀਆ ਦੇ ਵਿੱਚ ਉਹਨੂੰ ਹਰੇਕ ਜਿਹੜਾ ਗੁਰੂ ਦਾ ਸਿੱਖ ਹੈ ਉਹ ਉਹਨੂੰ ਐਪੈਕਸ ਬਾਡੀ ਮੰਨਦਾ ਹੈ ਅਤੇ ਇੱਥੇ ਇਸ ਸਟੈਪ ਦੇ ਨਾਲ ਜੇ ਤੁਸੀਂ ਸਾਡਾ ਪਰਸਪੈਕਟਿਵ ਦੇਖੋ ਉਹਦੇ ਨਾਲ ਇਹ ਹੈ ਕਿ ਹਰਿਆਣੇ ਦੇ ਸਿੱਖ ਹੋਰ ਇੰਪਾਵਰ ਵੀ ਹੋ ਸਕਦੇ ਆ
ਇਹ ਨਾ ਨਾ ਕਹੋ ਵੀ ਉਹ ਹੋ ਸਕਦੇ ਆ, ਸਾਡਾ ਸਾਡੀ ਸੋਚ ਇਹ ਹੈ ਵੀ ਇਹਦੇ ਨਾਲ ਹਰਿਆਣੇ ਦੇ ਸਿੱਖ ਹੋਰ ਇੰਪਾਵਰ ਹੋਣਗੇ, ਯੂਪੀ ਦੇ ਸਿੱਖ ਹੋਰ ਇੰਪਾਵਰ ਹੋਣਗੇ, ਕਿਉਂਕਿ ਉਹਨਾਂ ਨੂੰ ਜੇ ਜਿਹੜੇ ਲੋਕਲ ਮਸਲੇ ਹੈ ਰਾਦਰ ਦੈਨ ਲੁਕਿੰਗ ਅਪੋਨ ਐਟ SGPC ਦੇ ਕੈਨ ਸੋਰਟ ਇਟ ਐਟ ਦੇਅਰ ਓਨ ਲੈਵਲ। ਠੀਕ ਹੈ, ਠੀਕ ਹੈ ਅਰਸ਼ ਸਿੰਘ ਕਲੀਅਰ। ਇੱਕ ਸਵਾਲ ਇਹ ਵੀ ਹਰਿਆਣਾ ਸਿੱਖਾਂ ਵੱਲੋਂ ਪੁੱਛਿਆ ਜਾ ਰਿਹਾ ਕਿ ਹਰਿਆਣਾ ਦੇ ਸਿੱਖਾਂ ਨਾਲ ਇੱਥੋਂ ਦੀ ਲੀਡਰਸ਼ਿਪ ਨੇ ਉਦੋਂ ਧਰੋਹ ਕਮਾਇਆ ਜਦੋਂ 1966 ਵਿੱਚ ਪੰਜਾਬ ਹਰਿਆਣਾ ਵੱਖ ਵੱਖ ਹੋਇਆ, ਉਦੋਂ ਕਹਿੰਦੇ ਸਾਨੂੰ ਨਹੀਂ ਪੁੱਛਿਆ ਤੁਸੀਂ, ਹੁਣ ਤੁਸੀਂ ਕਹਿੰਦੇ ਵੀ ਸਾਨੂੰ ਲੋੜ ਹੈ ਤੁਹਾਡੀ, ਉਹ ਕਹਿੰਦੇ ਤੁਹਾਡੇ ਵੀ ਦੋ ਦੋ ਚਿਹਰੇ ਆ। ਨਹੀਂ KP ਜੀ, ਮੈਂ ਨਾ ਇਹਨੂੰ ਬੜਾ ਬੜੇ, ਹੁਣ ਮੈਂ ਤੁਸੀਂ ਲੀਗਲ ਐਂਗਲ 'ਤੇ ਆ ਜਾਓ, ਮੈਂ ਪਹਿਲਾਂ ਚਲੋ ਸਟਾਰਟ ਮੈਂ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਮੈਂ ਸਰਦਾਰ ਹਰਦੀਪ ਸਿੰਘ ਜੀ ਦਾ ਆਪਣਾ ਵਿਊ ਪੁਆਇੰਟ ਹੋ ਸਕਦਾ, ਪਰ ਜਿਹੜਾ ਸਿੱਖ ਗੁਰਦੁਆਰਾ ਐਕਟ ਪਾਸ ਹੋਣਾ ਔਰ ਇਹ ਕੌਂਸਟੀਟਿਊਸ਼ਨ ਪਾਰਲੀਮੈਂਟ ਦਾ ਐਕਟ ਹੋਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਔਰ ਇੱਕ ਸਹੀ ਦਿਸ਼ਾ ਵੱਲ ਕਦਮ ਹੈ, ਉਹਨਾਂ ਦੇ ਆਪਣੇ ਵਿਊਜ਼ ਹੋ ਸਕਦੇ ਨੇ। ਦੂਜਾ, ਪੰਜਾਬ ਸਰਕਾਰ ਨੇ ਅੱਜ ਇਕੱਲਾ ਇਹ ਸਿੱਖਾਂ ਨਾਲ ਤਾਂ ਜਿਹੜਾ ਕਾਣ ਕਰ ਹੀ ਰਹੇ ਨੇ, ਜਿਹੜੀ ਸਿੱਖ ਪੋਲੀਟਿਕਸ ਖੇਡ ਰਹੇ ਨੇ, ਜਿਹੜਾ ਸਿੱਖਾਂ ਨੂੰ ਡਿਵਾਈਡ ਕਰ ਰਹੇ ਨੇ, ਪਰ ਇਸ ਇੱਕ ਐਫੀਡੈਵਿਟ ਦੇ ਹੋਰ ਕਿੰਨੇ ਰੈਸੀਪ੍ਰੋਕੇਸ਼ਨ ਨਿਕਲਣਗੇ, ਅੱਜ ਸ਼ਾਇਦ ਇਹਨਾਂ ਦੀ ਲੀਗਲ ਟੀਮ ਉਹਨੂੰ ਫੇਲ ਹੋ ਗਈ ਦੇਖਣ ਦੇ ਵਿੱਚ। ਇਹ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਦਾ ਜਿਹੜਾ ਐਫੀਡੈਵਿਟ ਹੈ ਇਹਦੇ 'ਚ ਸਿੱਖ ਜਿਹੜਾ ਤੁਹਾਡਾ ਰੀਔਰਗਨਾਈਜੇਸ਼ਨ ਐਕਟ ਵੀ ਡਿਸਕਸ ਕਰਦੇ ਨੇ, ਕੱਲ੍ਹ ਨੂੰ ਇਹਨਾਂ ਨੇ ਪਾਣੀਆਂ ਦੇ ਸਟੈਂਡ 'ਤੇ ਕੌਂਟਰਾਡਿਕਟਰੀ ਸਟੈਂਡ ਲੈ ਰੱਖਿਆ, ਉੱਥੇ ਕੀ ਕਰਨਗੇ ਇਸ ਐਫੀਡੈਵਿਟ ਦਾ? ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਸਿੱਖਾਂ ਦੇ ਪ੍ਰਤੀ ਜਿਹੜੀ ਉਹਨਾਂ ਦੀ ਸੋਚ ਹੈ ਉਹਨਾਂ ਨੂੰ ਡਿਵਾਈਡ ਕਰਨ ਦੇ ਪ੍ਰਤੀ, ਮੈਂ ਫੇਰ ਦੁਬਾਰਾ ਕਹਿਣਾ ਕਿ ਜੋ ਕਾਂਗਰਸ ਨੇ ਉੱਥੇ ਕੀਤਾ ਮੁੜ ਕੇ ਉਹੀ ਝੀਂਡਾ ਸਾਹਿਬ ਸੀਗੇ। ਕਾਂਗਰਸ ਕਹਿੰਦੀ ਹੈ ਕਿ ਅਸੀਂ, ਮੈਨੂੰ ਇੱਕ ਸਵਾਲ, ਕਾਂਗਰਸ ਕਹਿੰਦੀ ਹੈ ਕਿ ਅਸੀਂ ਸਿੱਖ ਪੋਲੀਟਿਕਸ ਦੇ ਲੀਗਲੀ ਜਵਾਬ ਦੇ ਰਹੇ, ਜਵਾਬ ਦੇ ਰਹੇ ਹੋ ਲੀਗਲੀ, ਮੈਨੂੰ ਇਹ ਵੀ ਸਵਾਲ ਦਾ ਜਵਾਬ ਦੇ ਦਿਓ, ਜਿਹੜੀ ਹੁਣ ਦੀ ਹਰਿਆਣਾ ਸਰਕਾਰ ਹੈ ਉਹ ਤੁਹਾਡੇ ਭਾਈਵਾਲਾਂ ਦੀ ਹੈ, ਤੁਹਾਡੇ ਨਾਲ ਖੜ ਜੂਗੀ ਹੁਣ? KP ਜੀ, ਸਵਾਲ ਅਜੇ ਹੈ ਕਿ ਜੋ ਸਿੱਖ ਗੁਰਦੁਆਰਾ ਐਕਟ ਹੈ ਸੁਪਰੀਮ ਕੋਰਟ ਦੇ ਵਿੱਚ, ਹੁਣ ਚਲੋ ਮੈਟਰ ਸਬ ਜੁਡਿਸ ਹੋ ਗਿਆ, ਉਹਨਾਂ ਨੇ ਆਪਣੀ, ਮੈਂ ਇੱਕ ਬੜਾ ਸਧਾਰਨ ਸਵਾਲ ਕੀਤਾ ਕਲੇਰ ਸਾਹਿਬ, ਮੈਂ ਤੱਕ ਤਾਂ ਸਵਾਲ ਵੀ ਨਹੀਂ ਪੁੱਛਣਾ ਆਉਂਦਾ ਗਾ, ਮੈਂ ਤਾਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਡੀ ਹਰਿਆਣਾ ਦੇ ਵਿੱਚ ਭਾਈਵਾਲਾਂ ਦੀ ਸਰਕਾਰ ਆ, ਤੁਹਾਡੇ ਨਾਲ ਖੜ ਜੂਗੀ ਉਹ? ਕਾਂਗਰਸ ਵੰਡ ਰਹੀ ਹੈ, ਤੁਸੀਂ ਜੋੜ ਦਿਓ। KP ਜੀ, ਸਾਡੀ, ਅਸੀਂ ਬੀਂਗ ਅ ਸਿੱਖ ਅਸੀਂ ਇਹ ਚਾਹੁੰਦੇ ਹਾਂ ਕਿ BJP ਦੀ ਸਰਕਾਰ, ਖੱਟਰ ਸਾਹਿਬ ਦੀ ਸਰਕਾਰ ਇਸ ਮੁੱਦੇ ਨੂੰ ਸੰਜੀਦਾ ਉਸ ਨਾਲ ਦੇਖੇ, ਔਰ ਇਹ ਬਹੁਤ, ਇਹ ਕੋਈ ਛੋਟਾ ਇਸ਼ੂ ਨਹੀਂ ਹੈਗਾ KP ਜੀ, ਇਹ ਕੋਈ ਬਹੁਤ ਛੋਟਾ ਇਸ਼ੂ ਨਹੀਂ ਕਿ ਗਏ ਅਤੇ ਐਫੀਡੈਵਿਟ ਦਿੱਤਾ, ਇਹਦੇ ਬਹੁਤ ਰੈਸੀਪ੍ਰੋਕੇਸ਼ਨਸ ਆ। ਮੈਂ ਫਿਰ ਦੁਬਾਰਾ ਕਹਿ ਰਿਹਾ, ਅੱਜ ਇਕੱਲੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕਹਿ ਰਹੇ ਹੋ, ਕੱਲ੍ਹ ਨੂੰ ਤੁਸੀਂ ਕਹੋਗੇ ਜੀ ਸਾਰੀਆਂ ਸਟੇਟਾਂ ਆਪਣਾ ਆਪਣਾ ਅਕਾਲ ਤਖ਼ਤ ਵੀ ਬਣਾ ਲਓ, ਫਿਰ ਛੇਵੇਂ ਪਾਤਸ਼ਾਹ ਦੀ ਗੱਦੀ ਦੀ ਕੀ ਰੈਲੇਵੈਂਸ ਰਹੇਗੀ? ਤੁਸੀਂ ਨਵੀਂ ਬਹਿਸ ਛੇੜਨ 'ਚ ਲੱਗੇ ਹੋਏ ਹੋ ਹਰਦੀਪ ਸਿੰਘ ਜੀ, ਜਿਹੜਾ ਨਾ ਤਰਕ ਹੈਗਾ ਇਸ ਤਰਕ ਨਾਲ ਅੱਗੇ ਵਧਿਆ ਜਾਵੇ? ਨਹੀਂ, ਫਿਰ ਜੇ ਇਸ ਤਰੀਕੇ ਹੈ ਨਾ ਆਪਾਂ ਤਖ਼ਤਾਂ ਦੀ ਜਾਂ ਹੋਰ ਗੱਲ ਜਿਹੜੀ ਹੈ, ਉਹ ਤਾਂ ਹੁਣ ਪਾਕਿਸਤਾਨ ਵਾਲੇ ਗੁਰਦੁਆਰਿਆਂ ਦਾ ਅਸੀਂ ਕੀ ਕਰਾਂਗੇ? ਹੁਣ ਉੱਥੇ ਕੋਈ ਵੱਖਰਾ ਤਖ਼ਤ ਬਣ ਗਿਆ, ਹਜ਼ੂਰ ਸਾਹਿਬ ਬੋਰਡ ਹੈ, ਪਟਨਾ ਸਾਹਿਬ ਬੋਰਡ ਹੈ, ਦਿੱਲੀ ਕਮੇਟੀ ਵੱਖਰੀ ਹੈ ਜਿਹਦੇ 'ਚ ਅਕਾਲੀ ਦਲ ਬਕਾਇਦਾ ਪਾਰਟੀਸੀਪੇਟ ਕਰਦਾ ਹੈਗਾ, ਇਹਦੇ ਨਾਲ ਐਸੀ ਗੱਲ ਨਹੀਂ ਹੈ। ਮੈਂ ਅਗੇਨ ਕਹਿ ਰਿਹਾ ਕਿ ਮੈਂ ਵੀ ਜਿਹੜੀਆਂ ਗੱਲਾਂ ਕਰ ਰਿਹਾ ਇਹ ਬਿਲਕੁਲ ਵਿਊ ਪੁਆਇੰਟ ਬਿਲਕੁਲ ਵੱਖਰਾ ਹੈ, ਨੈਚੁਰਲੀ ਨਵੀਂ ਗੱਲ ਨੂੰ ਸੋਚਦਿਆਂ ਸੁਣਦਿਆਂ ਥੋੜ੍ਹਾ ਜਿਹਾ ਔਖ ਹੁੰਦੀ ਹੈ, ਪਰ ਮੈਂ ਸੱਚੀ ਕਹਿ ਰਿਹਾ ਕਿ ਇਹਦੇ ਵਿੱਚ ਕਿਸੇ ਤਰੀਕੇ ਦਾ ਪੋਲੀਟੀਕਲ ਐਂਗਲ ਨਹੀਂ ਹੈ ਮੇਰੀ ਗੱਲ ਦੇ, ਉਹ ਇਹ ਹੈਗਾ ਤੁਹਾਡਾ ਪੋਲੀਟੀਕਲ ਐਂਗਲ ਨਹੀਂ ਹਰਦੀਪ ਸਿੰਘ ਜੀ, ਤੁਹਾਡਾ ਪੋਲੀਟੀਕਲ ਐਂਗਲ ਅਸੀਂ ਇਸ ਨੂੰ ਅਸੀਂ ਨਜ਼ਰੀਏ ਤੋਂ ਸੋਚਿਆ ਹੀ ਨਾ ਜਾਵੇ। ਠੀਕ ਹੈ, ਅਸੀਂ ਮੰਨ ਕੇ ਤੁਰ ਪੈਂਦੇ ਹਾਂ, ਸੀਰੀਅਸ ਹੋਈਏ, ਅਸੀਂ ਮੰਨ ਕੇ ਤੁਰ ਪੈਂਦੇ ਹਾਂ ਵੀ ਪੋਲੀਟੀਕਲ ਗਵਰਨਮੈਂਟ ਦਾ ਪੋਲੀਟੀਕਲ ਐਂਗਲ। ਇੱਕ ਮਿੰਟ ਪਲੀਜ਼, ਜਿਹੜੀਆਂ ਚੀਜ਼ਾਂ ਤੁਸੀਂ ਇੱਥੇ ਡਿਸਕਸ ਕਰ ਰਹੇ ਹੋ, ਜੋ ਤੁਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਬਤੌਰ ਮੈਂਬਰ ਉੱਥੇ ਸ਼ਾਮਲ ਹੁੰਦੇ ਰਹੇ, ਜਦੋਂ ਉੱਥੇ ਮਤੇ ਪੈਂਦੇ ਰਹੇ, ਜੋ ਉੱਥੇ ਫੈਸਲੇ ਲੈਂਦੇ ਰਹੇ, ਉਦੋਂ ਹੀ ਡਿਸਕਸ਼ਨ ਹੋਈ ਉੱਥੇ? ਕਦੇ ਇਸ ਦੇ ਨਾਂ ਦੀ ਚੀਜ਼ ਮੈਨੂੰ ਤਾਂ ਇਹ ਲੱਗਦਾ, ਮੈਂ ਥਰਡ ਟਾਈਮ ਮੈਂਬਰ ਹਾਂ 96 ਤੋਂ ਲਗਾਤਾਰ ਰਿਹਾ, ਪਰ ਇੱਥੇ ਇਸ ਦੌਰਾਨ ਦੀ ਤਾਂ ਛੱਡ ਦਿਓ, ਮੈਂ ਤਾਂ ਇਹ ਕਹਿਣਾ ਕਿ ਇਹ 100 ਸਾਲ ਹੋਣ ਲੱਗੇ ਨੇ, 100 ਸਾਲਾਂ 'ਚ ਨਹੀਂ ਕਦੇ ਡਿਸਕਸ ਹੋਈ ਹੋਣੀਆਂ ਚੀਜ਼ਾਂ, ਉੱਥੇ ਡਿਸਕਸ਼ਨ ਨਾਂ ਦੀ ਕੋਈ ਸ਼ੈ ਨਹੀਂ ਹੈ। ਇਹ ਤਾਂ ਬੇਸਿਕਲੀ ਕੀ ਹੈ, ਇਟਸ ਅ ਗੁਰਦੁਆਰਾ ਮੈਨੇਜਮੈਂਟ ਬਾਡੀ ਬਣ ਕੇ ਰਹੀ ਹੋ ਜਿਹੜੀ ਹੈਗੀ ਹੈ, ਅਸੀਂ ਔਰ ਕੀ ਹੋਇਆ, ਪੰਜਾਬ ਦੇ ਸਿੱਖਾਂ ਨੇ ਕਬੂਲੀ, ਸੰਸਾਰ ਭਰ ਦੇ ਸਿੱਖਾਂ ਨੇ ਉਹ ਇਤਿਹਾਸਕ ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀ ਹੋਣ ਦੇ ਨਾਤੇ ਇਸ ਨੂੰ ਮਾਨਤਾ ਦਿੱਤੀ, ਸਤਿਕਾਰ ਦਿੱਤਾ। ਜਿਹੜੇ ਆਮ ਧਾਰਮਿਕ ਆਪਣੇ ਮੁੱਦੇ ਹੁੰਦੇ ਸੀ, ਪੰਥਕ ਮੁੱਦੇ ਹੁੰਦੇ ਸੀ, ਕੌਮੀ ਮੁੱਦੇ ਹੁੰਦੇ ਸੀ, ਉਹਨਾਂ ਦੇ ਬਾਬਤ ਇੱਥੇ ਵੇਖਿਆ ਜਾਂਦਾ ਰਿਹਾ ਹੈ, ਲੇਕਿਨ ਅੱਜ ਕੀ ਹੈ, ਉਸ ਪੱਖ ਤੋਂ ਅਸੀਂ ਫੇਲ ਹੋ ਚੁੱਕੇ ਹਾਂ, ਉਸ ਪੱਖ ਤੋਂ ਅਸੀਂ ਸੰਸਾਰ ਭਰ ਦੇ ਸਿੱਖਾਂ ਦੀਆਂ ਐਸਪੀਰੇਸ਼ਨਸ ਨੂੰ ਨਹੀਂ ਪੂਰਾ ਕਰ ਪਾਏ। ਹੁਣ ਜਿਹੜਾ ਪ੍ਰਬੰਧਕੀ ਨਜ਼ਰੀਆ ਇਕੱਲਾ ਕਹੀਏ, ਪ੍ਰਬੰਧਕੀ ਨਜ਼ਰੀਏ 'ਚ ਦੇਖੋ, ਹਰਿਆਣਾ ਕਮੇਟੀ ਇਹਦੇ 'ਚ ਕੋਈ ਦੋਰਾਇਆ ਨਹੀਂ, ਅਸੀਂ ਡੇ ਬਾਏ ਡੇ ਕਮਜ਼ੋਰ ਹੋਏ ਹਾਂ, ਹੋ ਰਹੇ ਹਾਂ। ਕਾਂਗਰਸ ਦਾ ਕੀ ਪੋਲੀਟੀਕਲ ਨਜ਼ਰੀਆ, ਮੈਨੂੰ ਉਸ ਤੋਂ ਲੈਣਾ ਦੇਣਾ ਨਹੀਂ, ਪਰ ਹਾਂ, ਉਹਨਾਂ ਨੂੰ ਕਿਸੇ ਨੂੰ ਵੀ ਇੰਟਰਫੇਅਰ ਕਰਨ ਦਾ ਹੱਕ ਨਹੀਂ, ਨਾ ਕਾਂਗਰਸ ਨੂੰ ਹੈ, ਨਾ ਅਕਾਲੀ ਦਲ ਨੂੰ ਹੈ, ਨਾ BJP ਨੂੰ ਹੈ, ਨਾ ਕਿਸੇ ਹੋਰ ਧਿਰ ਨੂੰ ਹੈ। ਇਸ ਹਲਫਨਾਮੇ ਨਾਲ ਤੁਹਾਨੂੰ ਲੱਗਦਾ ਵੀ ਕਾਂਗਰਸ ਨੇ ਦਖਲਅੰਦਾਜ਼ੀ? ਦੇਖੋ, ਦਖਲਅੰਦਾਜ਼ੀ ਨਹੀਂ, ਪਹਿਲੀ ਕੀ ਹੈ, ਜੇ ਹਲਫਨਾਮਾ ਹੀ ਹੈਗਾ, ਹਲਫਨਾਮਾ ਉਦੋਂ ਦੀ ਅਕਾਲੀ ਸਰਕਾਰ ਨੇ ਵੀ ਦਿੱਤਾ ਹੋਇਆ, ਉਹ ਇਹਦੇ ਅਗੇਂਸਟ ਦਿੱਤਾ ਹੋਇਆ, ਉਹਨਾਂ ਨੇ ਕਿਸ ਕਪੈਸਿਟੀ 'ਚ ਦਿੱਤਾ? ਆਫਟਰ ਆਲ, ਹਲਫਨਾਮਾ ਅਤੇ
ਉਹਦੀ ਇੱਕ ਇੰਟਰਪ੍ਰੀਟੇਸ਼ਨ ਤਾਂ ਹੈਗੀ ਹੈ ਜਿਹੜੀ ਹੈ ਕਿ ਹੁੱਡਾ ਸਰਕਾਰ ਨੇ ਦਿੱਤੀ ਔਰ ਉਹ ਜਦੋਂ HSGPC ਬਣਾਈ ਉਹਨਾਂ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਦੂਜੀ ਇੰਟਰਪ੍ਰੀਟੇਸ਼ਨ ਹੈ ਜਿਹੜੀ ਹਰਭਜਨ ਸਿੰਘ ਹੋਰਾਂ ਨੇ ਜਿਹੜਾ ਹੈਗਾ ਜਦੋਂ ਸੁਪਰੀਮ ਕੋਰਟ ਗਏ ਨੇ ਅਤੇ ਉਹਨਾਂ ਨੇ ਦਿੱਤੀ। ਇਹ ਦੋ ਵੱਖਰੇ ਵਿਚਾਰ ਜ਼ਰੂਰ ਨੇ ਪਰ ਜਿਹੜੇ ਅਸੀਂ ਪ੍ਰਬੰਧ ਦੀ ਜਿਹੜੇ ਨਿਗਾਰ ਦੀ ਕਮਜ਼ੋਰੀਆਂ ਦੀ ਸਿੱਖ ਕੌਮ ਦੇ ਉੱਤੇ ਇੰਪੈਕਟਸ ਦੀ ਗੱਲ ਕਰਦੇ ਹਾਂ ਜਿਹਨੂੰ ਪਿਛਲੇ ਦਿਨਾਂ 'ਚ ਲਗਾਤਾਰ ਵਿਚਾਰਿਆ ਜਾਂਦਾ ਰਿਹਾ ਹੈ, ਉਹਦੇ 'ਚ ਮੈਂ ਇੱਕ ਕਹਿਣਾ ਚਾਹਾਂ। ਜਦੋਂ ਪ੍ਰਬੰਧ ਆ ਅੰਬ ਸਾਹਿਬ ਦਾ ਪ੍ਰਬੰਧ, ਹੁਸ਼ਿਆਰਪੁਰ ਬੈਠਾ ਬੰਦਾ, ਪਟਿਆਲਾ ਬੈਠਾ ਬੰਦਾ, ਸੰਗਰੂਰ ਬੈਠਾ ਬੰਦਾ ਜਾਂ ਅੰਮ੍ਰਿਤਸਰ ਬੈਠਾ ਬੰਦਾ ਜ਼ਿਆਦਾ ਬੈਟਰ ਕਰ ਸਕੇਗਾ ਜਾਂ ਇੱਥੋਂ ਦੇ ਲੋਕ ਬਿਹਤਰ ਕਰ ਸਕਣਗੇ? ਅਨੰਦਪੁਰ ਸਾਹਿਬ ਦਾ ਪ੍ਰਬੰਧ ਬਠਿੰਡੇ ਬੈਠਾ ਬੰਦਾ ਬਿਹਤਰ ਕਰੂ, ਪਟਿਆਲੇ ਬੈਠਾ ਬਿਹਤਰ ਕਰੂ ਜਾਂ ਅੰਮ੍ਰਿਤਸਰ ਬੈਠਾ ਬਿਹਤਰ ਕਰੂ ਕਿ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਵਾਲਾ ਬਿਹਤਰ ਕਰੂ? ਇਹ ਪ੍ਰਬੰਧਕੀ ਪੱਖ ਜਿਹੜੇ ਹੈਗੇ ਨੇ ਇਸੇ ਦੇ ਬੇਸਿਸ 'ਤੇ, ਜਿਹੜੀ ਮੈਂ ਕਹਿ ਰਿਹਾ ਨਾ ਕਿ ਬੜੀਆਂ ਵੱਡੀਆਂ ਚੇਂਜਿਸ ਦੀ ਲੋੜ ਆ, ਉਹ ਚੇਂਜਿਸ ਵਿੱਚ ਇਹੋ ਹੈ ਕਿ ਲੋਕਲ ਪਬਲਿਕ ਦੀ ਇਨਵੋਲਵਮੈਂਟ ਉਹ ਤਾਂ ਹੋਊਗੀ ਜੇ ਲੋਕਲਸ ਹੋਣਗੇ। ਅਦਰਵਾਈਜ਼ ਇਹ ਮੁਲਾਜ਼ਮਾਂ ਤੇ ਬੇਸ ਸੰਸਥਾ ਬਣੀ ਹੋਈ ਹੈ, ਐਕਟ ਦੀਆਂ ਕਮਜ਼ੋਰੀਆਂ ਨੇ, ਖਾਮੀਆਂ ਨੇ, ਗਲਤੀਆਂ ਨੇ, ਉਹਨਾਂ ਨੂੰ ਚੇਂਜ ਕਰਨਾ ਪਏਗਾ। ਦੀ ਏਕਤਾ ਦੇ ਵਿੱਚ ਕੋਈ ਪਾੜ ਤਾਂ ਨਹੀਂ ਪੈਜੂਗਾ ਜੇ ਆਪਾਂ ਇਹ ਸੋਧ ਕਰਾਉਂਦੇ ਹਾਂ? ਦੇਖੋ ਪੈਣਾ ਨਹੀਂ ਚਾਹੀਦਾ। ਮੈਂ ਸਭ ਤੋਂ ਵੱਡਾ ਦੁਖਾਂਤ ਆ, ਇਹ ਹਿਰਦੇ ਰੋਂਦੇ ਨੇ, ਮੇਰੇ ਨਹੀਂ ਰੋ ਰਹੇ, ਸਿੱਖ ਹਿਰਦੇ ਰੋਂਦੇ ਨੇ ਕਿ ਜਿਹੜਾ ਕਿ ਸਾਡੇ ਪੰਥਕ ਮੁੱਦਿਆਂ ਨੂੰ, ਕੌਮੀ ਮੁੱਦਿਆਂ ਨੂੰ, ਧਾਰਮਿਕ ਮੁੱਦਿਆਂ ਨੂੰ ਰਾਜਨੀਤੀ ਦਾ ਸ਼ਿਕਾਰ ਹੋਣਾ ਪੈਂਦਾ, ਉਹਦੇ ਲਈ ਪੈੜ ਅਸੀਂ ਬੰਨ ਦਿੱਤੀ, ਹੁਣ ਦੂਜੇ ਸਾਰੇ ਦੰਦ ਆਉਂਦੇ ਫਿਰਦੇ ਨੇ। ਬਹੁਤ ਵੱਡਾ ਸਵਾਲ ਖੜਾ, ਮੈਂ ਆ ਰਿਹਾ, ਬਹੁਤ ਵੱਡਾ ਸਵਾਲ ਖੜਾ ਕਰਤਾ ਤੁਸੀਂ ਕਿ ਪੈੜ ਅਸੀਂ ਬੰਨ ਦਿੱਤੀ ਹੈਗੀ ਔਰ ਦੂਜੇ ਦੰਦ ਆਉਂਦੇ ਆ ਰਹੇ ਹੈਗੇ, ਇਹਦਾ ਮਤਲਬ ਹੈ ਕੀ ਹੈ? ਇਸ ਮਤਲਬ ਨੂੰ ਸਮਝਣ ਦੀ ਜ਼ਰੂਰਤ ਹੈ ਕੀ ਹੈ ਕਿ ਇਹ ਸਭ ਕੁਛ ਹੋਣ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਤਾਕਤ ਹੈਗੀ ਹੈ ਉਹ ਕਮਜ਼ੋਰ ਹੋਊਗੀ ਧਾਰਮਿਕ ਤੌਰ 'ਤੇ, ਜਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਦੀ ਤਾਕਤ ਕਮਜ਼ੋਰ ਹੋਊਗੀ, ਜਾਂ ਪ੍ਰਬੰਧਕੀ ਤਾਕਤ ਕਮਜ਼ੋਰ ਹੋਊਗੀ? ਇਹ ਸਾਰੇ ਸਵਾਲਾਂ ਦੇ ਵਿਚਾਲੇ ਵੱਡਾ ਸਵਾਲ ਇਹ ਹੈਗਾ ਕਿ ਸ਼੍ਰੋਮਣੀ ਕਮੇਟੀ ਜ਼ਰੀਏ ਜਿਹੜੀ ਤਾਕਤ ਸਿਆਸੀ ਹਾਸਲ ਕੀਤੀ ਜਾਂਦੀ ਹੈ ਕਿਤੇ ਉਹ ਕਮਜ਼ੋਰ ਤਾਂ ਨਹੀਂ ਹੋ ਜੂਗੀ? ਇਸੇ ਕਰਕੇ ਰੌਲਾ ਤਾਂ ਨਹੀਂ ਹੈਗਾ ਕੈਪਟਨ ਅਮਰਿੰਦਰ ਸਿੰਘ ਅਤੇ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਲੜਾਈ ਇਸੇ ਕਰਕੇ ਤਾਂ ਨਹੀਂ ਅੱਗੇ ਵੱਧ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਜ਼ਰੀਏ ਇਕੱਲੇ ਕੈਪਟਨ ਅਮਰਿੰਦਰ ਸਿੰਘ ਇਹ ਸਭ ਕੁਝ ਦੇਖ ਰਹੇ ਹੈਗੇ ਆ, ਜਾਂ ਕੈਪਟਨ ਅਮਰਿੰਦਰ ਸਿੰਘ ਦੇ ਪਿੱਛੇ ਕੋਈ ਹੋਰ ਕੈਪਟਨ ਵੀ ਹੈਗੇ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, HSGMC ਦੇ ਹੱਕ ਵਿੱਚ ਕੈਪਟਨ ਸਰਕਾਰ ਦੇ ਸੁਪਰੀਮ ਕੋਰਟ ਵਿੱਚ ਹਲਫਨਾਮੇ ਨਾਲ ਨਵਾਂ ਕੀ ਹੋਵੇਗਾ? ਹਰਦੀਪ ਸਿੰਘ ਜੀ ਤੁਸੀਂ ਆਪਣੀ ਗੱਲ ਪੂਰੀ ਕਰ ਲਓ। ਮੈਂ ਸਵਾਲ ਬਹੁਤ ਲੈਂਥੀ ਕੀਤਾ ਸੀ, ਮੈਂ ਛੋਟੇ ਸ਼ਬਦਾਂ ਕਹਿਣਾ, ਕੌਣ ਕਮਜ਼ੋਰ ਹੋ ਜਾਵੇਗਾ ਜੇ ਇੱਦਾਂ ਹੋ ਜਾਵੇਗਾ? ਦੇਖੋ ਜੇਕਰ ਸਪੋਜ਼ ਪ੍ਰਬੰਧ ਹੈਗਾ ਵੱਖ ਵੱਖ ਧਿਰਾਂ ਦਾ ਵੱਖਰਾ ਹੋਏਗਾ, ਇਹਦੇ ਨਾਲ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਕੀ ਸ਼੍ਰੋਮਣੀ ਕਮੇਟੀ ਜਾਂ ਸਿੱਖ ਕੌਮ ਕਮਜ਼ੋਰ ਹੋ ਜਾਏਗੀ? ਮੈਂ ਹੁਣ ਇੱਥੇ ਸਵਾਲ ਇੱਕ ਕਰਨਾ ਚਾਹੁੰਦਾ ਕਿ ਕੀ ਕੇਂਦਰੀਕਰਨ ਜਿਹੜਾ ਅਸੀਂ ਇਸ ਮੁਲਕ ਦਾ ਹੈਗਾ, ਅਸੀਂ ਫੈਡਰਲਿਜ਼ਮ ਚਾਹੁੰਦੇ ਹਾਂ, ਸਟੇਟਾਂ ਨੂੰ ਵੱਧ ਅਧਿਕਾਰ ਚਾਹੁੰਦੇ ਹਾਂ, ਕੀ ਉਹਦੇ ਸੋਚਦੇ ਹਾਂ ਕਿ ਫੈਡਰਲ ਸਟੇਟਸ ਬਣਨ ਦੇ ਨਾਲ ਸੈਂਟਰ ਕਮਜ਼ੋਰ ਹੋ ਜਾਏਗਾ? ਨਹੀਂ, ਸੈਂਟਰ ਫੈਡਰਲਿਜ਼ਮ ਦੇ ਨਾਲ ਕੰਟਰੀ ਮੁਲਕ ਮਜ਼ਬੂਤ ਹੁੰਦੇ ਨੇ। ਇਸ ਜਿਹੜਾ ਹੈਗਾ ਡਿਵੀਜ਼ਨ ਆਫ ਸੇਵਾ ਜਿਹੜੀ ਹੈਗੀ ਹੈ SGPC ਦੀ ਡਿਫਰੈਂਟ ਪਲੇਸਿਸ ਵਿਦ ਡਿਫਰੈਂਟ ਪੀਪਲ, ਇਹ ਹੋਣ ਦੇ ਨਾਲ ਪਿੱਛੇ ਕੁੰਡਾ ਬਣਿਆ ਰਹਿ ਸਕਦਾ, ਕੌਮ ਮਜ਼ਬੂਤ ਹੋ ਸਕਦੀ ਹੈ, ਮਿਲ ਕੇ ਤੁਰ ਸਕਦੀ ਹੈ, ਅੱਗੇ ਵੱਧ ਸਕਦੀ ਹੈ। ਠੀਕ ਹੈ, ਹਾਂ ਪ੍ਰਸ਼ਨ ਜੀ, ਮੈਂ ਇੰਨਾ ਆਸਾਨ ਨਹੀਂ ਹੈਗਾ ਹਰਦੀਪ ਜੀ। ਦੇਖੋ ਜਿੱਥੇ ਜਿੱਥੇ ਲੋਕ ਰਹਿੰਦੇ ਹੈ, ਪਹਿਲਾਂ ਤਾਂ ਇਹ ਹੈ ਕਿ ਆਪਣੇ ਜਿਹੜੇ ਤਖਤ ਆ ਉਹ ਸਾਰੇ ਇੰਡੀਆ ਦੇ ਵਿੱਚ ਹੈਗੇ, ਮਤਲਬ ਪਟਨਾ ਸਾਹਿਬ ਬਿਹਾਰ ਦੇ ਵਿੱਚ, ਫਿਰ ਨੰਦੇੜ ਸਾਹਿਬ, ਉੱਥੇ ਸਾਰਾ ਅਲੱਗ ਅਲੱਗ ਜਗ੍ਹਾ ਅਸੀਂ ਹੈਗੇ ਹਾਂ। ਇਸ ਕਰਕੇ ਜੇ ਪੈਨ ਇੰਡੀਆ ਸਾਡਾ ਵਿਊ ਆ, ਤਾਂ ਪੈਨ ਇੰਡੀਆ ਇੱਕ ਜਿਹੜਾ ਫਲਸਫਾ ਉਹਦੀ ਇੱਕ ਸਾਰੀ ਜਿਹੜੀ ਉਹ ਜਾਣੀ ਚਾਹੀਦੀ। ਹੋਊਗਾ ਕੀ ਕਿ ਫੈਡਰ ਜੇ ਆਪਾਂ ਤੁਸੀਂ ਬਾਰ ਬਾਰ ਇੱਕ ਗੱਲ ਦਾ ਐਮਫਸਿਸ ਕਹਿੰਦੇ ਹਾਂ ਕਿ ਮੈਂ ਪਿਓਰਲੀ ਰਿਲੀਜੀਅਸ ਪੁਆਇੰਟ ਆਫ ਵਿਊ ਨਾਲ ਗੱਲ ਕਰਦਾ, ਕੌਮੀ ਪੁਆਇੰਟ ਆਫ ਵਿਊ ਤੋਂ, ਕੌਮੀ ਕਹਿ ਲਓ, ਸਿੱਖੀ ਪੁਆਇੰਟ ਕਹਿ ਲਓ ਤੁਸੀਂ, ਪਰ ਮਤਲਬ ਉਸ ਕਿਸਮ ਦੇ ਅਲੱਗ ਰਾਜਨੀਤੀ ਤੋਂ ਅਲੱਗ ਕਰ ਰਹੇ ਹਾਂ, ਪਰ ਤੁਸੀਂ ਡਿਸਕਸ਼ਨ ਲਈ ਤਾਂ ਰਾਜਨੀਤੀ ਤੋਂ ਅਲੱਗ ਕਰਕੇ ਤੁਸੀਂ ਡਿਸਕਸ ਕਰ ਸਕਦੇ ਆ, ਪਰ ਅਸਲੀਅਤ ਵਿੱਚ ਤਾਂ ਰਾਜਨੀਤੀ ਅਲੱਗ ਨਹੀਂ, ਸਾਰੀ ਰਾਜਨੀਤੀ ਹੋ ਹੀ ਇਸੇ ਗੱਲ 'ਤੇ ਰਹੀ ਆ। ਸ਼ੀਨਬਾਗ ਦੀ ਰਾਜਨੀਤੀ ਕਹਦੇ 'ਤੇ ਹੋ ਰਹੀ ਆ? ਧਰਮਾਂ ਦੇ ਨਾਂ 'ਤੇ ਹੀ ਹੋ ਰਹੀ ਆ, ਧਰਮਾਂ ਦੇ ਨਾਂ 'ਤੇ ਤਾਂ ਸਿਰ ਵੱਢਣ ਨੂੰ ਤਿਆਰ ਆ, ਗਲੀਆਂ ਦੇ ਵਿੱਚ ਖੂਨ ਵਹਿਣ ਨੂੰ ਤਿਆਰ ਹੋਇਆ। ਇਸ ਕਰਕੇ ਇੱਕ ਧਰਮ ਦੇ ਨਾਂ 'ਤੇ ਜੇ ਇਸ ਨੂੰ ਧਰਮ ਦੇ ਨਾਂ 'ਤੇ ਵਰਤਿਆ ਜਾ ਰਿਹਾ ਤਾਂ ਕੌਣ ਵਰਤ ਰਿਹਾ? ਕੈਪਟਨ ਅਮਰਿੰਦਰ ਸਿੰਘ ਜਾਂ ਜਿਹਦਾ ਦਾ ਲੱਗਦਾ? ਜੇ ਨਹੀਂ ਦੋਨੋਂ ਵਰਤਦੇ ਪਏ ਨਾ? ਨਹੀਂ, ਬਿਲਕੁਲ ਬਿਲਕੁਲ। ਕਿਆ ਇਹ ਸਿੱਖ ਕਾਰਡ ਨਹੀਂ ਖੇਡਦੇ ਆ? ਬਰਗਾੜੀ ਦੇ ਉੱਤੇ ਕਾਂਗਰਸ ਨੇ ਸਿੱਖ ਕਾਰਡ ਨਹੀਂ ਖੇਡਿਆ ਪੂਰੀ ਤਰ੍ਹਾਂ, ਅੱਜ ਤੱਕ ਖੇਡੀ ਜਾ ਰਹੇ, ਅਜੇ ਤੱਕ ਕੋਈ ਫੈਸਲਾ ਨਹੀਂ ਲਿਆ। ਇਸੇ ਤਰ੍ਹਾਂ ਹੀ ਅਕਾਲੀ ਦਲ ਵੀ ਕਰਦਾ, ਇਸੇ ਤਰੀਕੇ ਨਾਲ ਹੀ ਜਿਹੜੇ ਤੁਹਾਨੂੰ ਪਤਾ ਪਿੱਛੇ ਮਹਾਰਾਸ਼ਟਰ ਦੇ ਵਿੱਚ ਜਦੋਂ ਉੱਥੇ ਗੁਰਦੁਆਰੇ ਦਾ ਹੋਇਆ ਸੀ, ਉਸ 'ਤੇ ਉਹਦੀ ਗੌਰਮੈਂਟ ਨੇ ਇੰਟਰਵੀਨ ਕਰਤਾ ਸੀਗਾ SGPC ਦੇ ਬਿਨਾਂ ਪੁੱਛਿਆ। ਇਸ ਕਰਕੇ ਜੇ ਨਿਤਿਸ਼ ਕੁਮਾਰ ਚੀਫ ਮਿਨਿਸਟਰ ਬਿਹਾਰ ਦਾ ਜਿਹੜਾ ਉਹ ਇਹਨਾਂ ਸਿੱਖਾਂ ਲਈ ਆਓ ਭਗਤ ਜਾਂ ਸਾਰਾ ਕਰਦਾ, ਉਹਦੀ ਵੀ ਇੱਕ ਉਹਦੇ 'ਚ ਪੋਲੀਟਿਕਸ ਹੈਗੀ ਹੈ। ਉਹ ਨਹੀਂ ਕਿ ਬਿਲਕੁਲ ਕੋਈ ਪੋਲੀਟੀਸ਼ੀਅਨ ਬਿਲਕੁਲ ਉੱਥੇ ਉਹ ਹੁਣ ਕਿਤੇ ਕਸ਼ਹਿਰਾ ਪਾਉਣ ਵਾਲਾ ਹੋ ਗਿਆ ਨਿਤਿਸ਼ ਕੁਮਾਰ ਕੇ, ਉੱਥੇ ਉਹਨੂੰ ਸਿੱਖੀ ਨਾਲ ਇੰਨਾ ਪਿਆਰ ਹੋ ਗਿਆ। ਜੇ ਇੰਨਾ ਪਿਆਰ ਹੈ ਤਾਂ ਬਿਹਾਰ ਦੇ ਲੋਕਾਂ ਨੂੰ ਪਿਆਰ ਕਰਨ, ਉਹਨਾਂ ਦਾ ਤਾਂ ਕੁਝ ਵਿਕਾਸ ਕਰ ਦੇਣ, ਉਹ ਤਾਂ ਕਰਦੇ ਨਹੀਂ ਹੈ। ਇਸ ਕਰਕੇ ਸਿੱਖੀ ਜਿਸ ਫਲਸਫੇ ਲਈ, ਜਿਸ ਆਈਡੀਅਲ ਲਈ, ਜਿਸ ਸੋਚ ਲਈ
उसनु अगे वधाउणा तां इक कोआर्डीनेशन स्ट्रोंग जरूर चाहिए। हाँ श्रोमणी उस जिहड़ा सिखी दा फलसफा सुन तां लो परमजीत सिंह सिखी दा फलसफा जां सरबत दे भले दी गल हुंदी आ कि उह श्रोमणी कमेटी कल्ली बचाएगी कल्ली पैरा देगी। मैं कहिंदा जिहड़ी अज दा ढांचा जिहड़ा श्रोमणी कर दुबारा प्रबंधक कमेटी दा बण गया धारा 370 दे विचारां नाल के पैरा देना चाहीदा सी कह रहे जो बण गया जे मुसलमानां दी गल हो रही है नहीं होनी चाहिए गल सीए दी गल हो रही है उत्थे कीड़ा पैरा देता फिर देखो देखो केपी सिंह इहदा मतलब ये नहीं गा वो जिहड़ा अंग्रेजी दे विच फ्रेज हैगी है कि थ्रो बेबी अलोंग विद द बाथ वाटर ये नहीं है कि तुसीं सारे नूं फिर उजाड़ दिओ जे पहला ही कमजोर है जे पहला कमजोर है तो उन्हूं सुधार के और मजबूत करने दी लोड़ हैगी है। इहदा मतलब ये नहीं शहीन बाग श्रोमणी कमेटी जाना चाहिए सी बिल्कुल धारा 370 दे भी विरुद्ध इन्हां नूं खड़ा होना चाहिए। मैं ये भी गल कितनी बारी तुहाडे चैनल ते कही है कि एस जी पी सी का अज भी एक डेपुटेशन पूरा सर्वे करके आना चाहिए वैली च जाना चाहिए उत्थे लोग कहो जे रह रहे ये काम नहीं कर रहे। मैं ये उन्होंने हक च नहीं बड़िया कमजोरियां बड़े नुक्से आ पर इहदा मतलब ये नहीं है कि असी जिहड़ियां ये सारी संस्था आ सूबियां दे विच वंड वंड के उन्हां नूं अपनी इस फैडरलिज्म दे नां दे उत्ते दूजियां पार्टियां जिहड़ियां लोकल पार्टियां होणगियां उन्हां नूं इस्तेमाल करन देंगे नहीं। मैं एक कहना मैं एक लाइन सिर्फ अगेन जिहड़ा प्रबंध है वह गुरुद्वारियां दा प्रबंध वह लोकल्स दे कोल आउण दी मैं गल करदा इस दे विच कोई फर्क नहीं है। बाकी रह गया कि कौमी बॉडी जिहड़ी है सेंट्रलाइज बननी वह भावें इसे रूप च रह जाए कानून दे तहत है मैं मेरा इस ते मुद्दा अपना वखरा है ते जिहड़ा भावें वह नैशनल लैवल ते एक गल करदे सी मैं तां कहिंदा ग्लोबल बॉडी बने जिहड़ी कि कौम नूं सांझे तौर ते अगे वधण दे विच ते उह सारे मैटर्स नूं लैके तुर सकदी होवे। हां गुरमीत मंगर के पी जी तीन पॉइंट मैं रखना चाहूँगा। पहला तो मैं अपने SAD दे स्पोक्सपर्सन कलेर साहब दे बारे कहना रिबटल देना चाहुंदा कि ये जिहड़ा एक्ट है ना जी ये प्री कॉन्स्टिट्यूशनल एक्ट हैगा 1925 का ते दुस तुसी गल कीती पार्लीमेंट च पास होया ते दूजा तुसी जिक्र कीता है कि जी ये जिहड़ा पंजाब रीओरगनाइजेशन एक्ट हैगा हुण जिहड़ा ये गुरद्वारा एक्ट 1925 हैगा जी ये 7th स्कैड्यूल दे विच जिहड़ा कॉन्स्टिट्यूशन ऑफ इंडिया दे विच भी है वो क्लीयरली कहिंदा आ कि रिलीजियस एंड अदर सोसाइटीज़ एंड एसोसीएशनस द पावर टू लैजिस्लेट विद रिगार्ड टू सच एस्पेक्ट्स विल लाए विद द लैजिस्लेटर लैजिस्लेटिव डोमेन ऑफ द स्टेट गवर्नमेंट। तो हुण आपां इहनूं इह नहीं कर सकते। तो एक होर पॉइंट मैं उठाउणा चाहुंदा आ कि साडी जिहड़ी सरकार ने हलफनामा दिता है वह हलफनामा तुसीं पढ़िया नहीं उहदे विच बड़ा स्पैसीफिकली लिखा होया आ सर आ पिया मेरे बिल्कुल इहदे विच लिखा होया आ पढ़ के बैठा कि नहीं मैं क्लेयर साहब की गल कर रहा भी जिहड़ा साडा इह हलफनामा आ इहदा जिहड़ा जिहड़ा तुसीं सैक्शन 72 की गल कर रहे हो पंजाब रीओरगनाइजेशन एक्ट ते उस तो अलावा जिहड़ा लिस्ट 1 एंट्री 44 ऑफ द 7th स्कैड्यूल ऑफ द कॉन्स्टिट्यूशन ਉਹਦਾ ਉਹਦੇ ਨਾਲ ਇਹਨੂੰ ਨਾ ਦੇਖਿਆ ਜਾਵੇ ਇਹ ਇਹ ਮਹਾਰਾਜ ਤੀਜਾ ਪੁਆਇੰਟ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਕਿਹਾ ਮੈਂ ਇਹਨਾਂ ਨੂੰ ਇੱਕ ਹੋਰ ਚੀਜ਼ ਦੱਸ ਦੇਣਾ ਚਾਹੁੰਦਾ ਹਾਂ ਕਿ ਮੈਂ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ ਨਾਨਕ ਮਤਾ ਸਾਹਿਬ ਗੁਰਦੁਆਰਾ ਸਾਹਿਬ ਉੱਤਰਾਖੰਡ ਦੇ ਵਿੱਚ ਹੈ ਜੀ ਉੱਥੇ ਕਿੰਨੇ ਸਾਲ ਉਹਨਾਂ ਨੇ ਡਿਸਟ੍ਰਿਕਟ ਮੈਜਿਸਟਰੇਟ ਨੂੰ ਰਿਸੀਵਰ ਬਣਾਈ ਰੱਖਿਆ ਹੁਣੀ ਰੀਸੈਂਟਲੀ ਉੱਥੇ ਇਲੈਕਸ਼ਨ ਹੋਈ ਹੈ ਜਿੱਥੇ ਲੋਕਲ ਸਿੱਖਾਂ ਨੇ ਉਹਦੇ 'ਚ ਪਾਰਟਿਸਪੇਟ ਕੀਤਾ ਟਰੱਸਟ ਮੀ ਉਹਦੀ ਫੰਕਸ਼ਨਿੰਗ ਕਿਤੇ ਨਾ ਕਿਤੇ SGPC ਦੀ ਫੰਕਸ਼ਨਿੰਗ ਨਾਲੋਂ ਬੈਟਰ ਹੀ ਹੈ ਸੋ ਇਸ ਨੂੰ ਤੁਸੀਂ ਕੋਈ ਪੈਰਾਮੀਟਰ ਨਾਲ ਤੁਸੀਂ ਚਾਹੁੰਦੇ ਹੋ ਸ਼੍ਰੋਮਣੀ ਕਮੇਟੀ ਨੂੰ ਖਤਮ ਕਰਨਾ ਚਾਹੁੰਦੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਮੈਂ ਅਸੀਂ ਇਹ ਕਦੋਂ ਕਿਹਾ ਮੈਂ ਤਾਂ ਸਿਰਫ ਇਹ ਕਹਿਣਾ ਚਾਹ ਰਿਹਾ ਵੀ ਜੇ ਲੋਕਲ ਸਟੇਟ ਦੇ ਇਸ਼ੂਜ਼ ਲੋਕਲ ਸਿੱਖਾਂ ਦੇ ਇਸ਼ੂਜ਼ ਜਿਹੜੇ ਲੋਕਲ ਲੈਵਲ ਤੇ ਹੈ ਉਹ ਜ਼ਿਆਦਾ ਉਹਨੂੰ ਠੀਕ ਸਾਹਿਬ ਸਵਾਲ ਇਹ ਹੈਗਾ ਕਿ ਸ਼੍ਰੋਮਣੀ ਕਮੇਟੀ ਦੀ ਤਾਕਤ ਘੱਟ ਜਾਏਗੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਨ ਦੇ ਦਾਇਰੇ ਵਿੱਚ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਘੱਟ ਜਾਣਗੀਆਂ ਜਾਂ ਸਿੱਖ ਕੌਮ ਦੀ ਤਾਕਤ ਘੱਟ ਜਾਏਗੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਘੱਟ ਜਾਏਗੀ KP ਜੀ ਮੈਂ ਪਹਿਲਾਂ ਇੱਕ ਚੀਜ਼ ਕਲੈਰੀਫਾਈ ਕਰਦੇ ਹਾਂ ਕਿ ਜਿੱਦਾਂ ਸਰਦਾਰ ਹਰਦੀਪ ਸਿੰਘ ਜੀ ਨੇ ਵੀ ਕਿਹਾ ਮੇਰੇ ਭਾਈ ਇਹਨਾਂ ਨੇ ਵੀ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੀ ਤਿੰਨ ਤਰ੍ਹਾਂ ਦੇ ਗੁਰਦੁਆਰਾ ਸਾਹਿਬ ਹੈ 85 ਦੇ 87 ਦੇ ਅਤੇ 87 ਦੇ ਅੰਦਰ ਇੱਕ ਕਲੋਜ਼ 1 ਦੇ ਵੀ ਹੈਗੇ ਆ ਜਿਹੜੇ ਨੋਮੀਨੇਟਡ ਗੁਰਦੁਆਰਾ ਸਾਹਿਬ ਆਪਾਂ ਕਹਿੰਦੇ ਹਾਂ ਜਿੱਥੇ ਲੋਕਲ ਕਮੇਟੀਆਂ ਵਰਕ ਕਰਦੀਆਂ ਸੋ ਕਿਤੇ ਨਾ ਕਿਤੇ ਕੋਈ ਗੱਲ ਨਹੀਂ ਹੈਗੀ ਕਿ ਜੀ ਇਹ ਜਿਹੜੇ ਗੁਰਦੁਆਰਾ ਸਾਹਿਬ ਜਿਹੜਾ ਐਕਟ ਹੈਗਾ ਐਕਟ 1925 ਹੈ ਇਹਦੇ ਮੁਤਾਬਕ ਜਿਸ ਹਿਸਾਬ ਦਾ ਗੁਰਦੁਆਰਾ ਸਾਹਿਬ ਹੈ ਇੰਸਟੀਟਿਊਸ਼ਨ ਹੈ ਉਹਦੀ ਕੀ ਰੈਲੇਵੈਂਸ ਹੈ ਜਾਂ ਕਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੋਲ ਹੈ ਲੋਕਲ ਪ੍ਰਬੰਧ ਨੀਚੇ ਵੀ ਹੈਗੇ ਨੇ ਔਰ ਨੋਮੀਨੇਟਡ ਵੀ ਹੈਗੇ ਨੇ ਪਰ ਜਿਸ ਤਰ੍ਹਾਂ ਦੀ ਅੱਜ ਗੱਲ ਕੀਤੀ ਜਾ ਰਹੀ ਹੈ ਕਿ ਜੀ ਹਰ ਸਟੇਟ ਨੂੰ
गुरद्वारा साहब वो अपना एक्ट बना सकते हैं। के पी जी ये बड़े लोंग रिस्प्रोकेशन ने, रीजन मैं दसदा, ये कोई एक एक सरकार कमजोर नहीं होनी, ये सिख कौम कमजोर होनी है। श्रोमणी अकाली दल नहीं कमजोर होगा, श्रोमणी अकाली दल नू इहदे नाल कोई ओह नहीं, सिख कौम कलीर साहब जिवें दिल्ली दे विच वक्खरी मैनेजमेंट कमेटी हैगी आ, उत्थे जाके वी तुसीं चोणां लड़दे हो, तुहाडे अधीन ही आ, उत्थे चल रिहा सारा कुछ, हरियाणे विच वी इदां कर सकदे आ कि नहीं कर सकदे? के पी जी जिन्नियां फिर गवर्नमेंट्स हैगियां ने, अगर तुसीं इहनूं फैडरलिज़म वाले पासे नूं तोर रहे हो तां जिथे जिथे फिर इह होर स्टेटां दे विच नॉन सिख चेहरे नॉन सिख गवर्नमेंट्स, तुसीं अपनी सिख कौम नूं कमजोर कर रहे हो। फैडरलिज़म दी गल तां बाल साहब करदे रहे ना, जिथे स्टेटा दे विच नॉन सिख गवर्नमेंट्स है और उत्थे पोलिटिकल विच इन्नी दखल अंदाजी वधूगी और थोड़ी कौम नूं एट लार्ज इहदे नाल खतरा पैदा होऊ। अमरिंदर सिंह जी ने अज एक पोलिटिकल स्टैंड दे पिछे एफीडेविट देता, मैं तुहानूं इह गल दसदा, पर इन्ना घातक एफीडेविट सिख कौम लई सिद्ध होऊगा इहदा कैप्टन अमरिंदर सिंह जी नूं खुद ही मैनूं लगदा या तां अहसास हो गया होणा या आउण वाले दिनां दे विच होऊगा। ठीक, इक लीगली मैनूं समझा दो कलीर साहब, इहदे नाल केस कमजोर हुंदा जिहड़ा पंजाब सरकार ने एफीडेविट देता, केस कमजोर हुंदा क्योंकि हीयरिंग वी हैगी ना इहदी कुछ देर बाद? के पी जी मैं थोनों फिर एक गल स्पष्ट कर दिया कि जिहड़ा श्रोमणी गुरद्वारा एक्ट हैगा 1925 ये गवर्नमेंट का एक बहुत वड्डा आधार है। सो पंजाब गवर्नमेंट का एफीडेविट कमजोर करे ना करे बट उन्हें नुकसान पहुँचा सकता है और जिहड़ी सिख कौम नूं पाड़े की जिहड़ी कोशिश की जा रही है कांग्रेस वालों ये बहुत घातक सिद्ध होगी। एक मैंने थोड़ा होर समझा दो, मैं आ रहा हरदीप सिंह, मैं लास्ट सैगमेंट चाहूँगा तुहाडे कोल। क्लीयर साहब मैंने एक चीज़ होर समझा दो, जे अगली सुनवाई के दौरान जिहड़ियां होर पटीशनां पईआं होईआं हरियाणा कमेटी के खिलाफ, जे सुप्रीम कोर्ट उन्हां नूं पासे कर दिंदा जिहड़ा फैसला हरियाणा कमेटी के अगले, चलो आप मान लीए कुछ सुनवाइया के दौरान यह सब कुछ हो जाता, उस तो बाद सुप्रीम कोर्ट के फैसले के जे ये धिर यह एफीडेविट है वह केस में मजबूत कर दें हरियाणा के हक में, कि तुसीं केंद्र सरकार नूं कह के कुछ इहदे विच करवा सकदे हो? के पी जी श्रोमणी अकाली दल इस चीज़ लिए एक ठोक के लड़ाई लड़ेगा और चाहे फिर वो केंद्र की सरकार होवे और चाहे कोई होर सरकार जिवें हरियाणा तुसी खट्टर साहब की गल की है। सो ये जिहड़ा कोशिश कांग्रेस सरकार वालों की जा रही है ये बिल्कुल भी पूर नहीं चढ़न दी जाएगी, चाहे भाईवाली छड़नी पवे, चाहे गठजोड़ तोड़ना पवे, चाहे केंद्र दी कुर्सी छड़नी पवे। केपी जी तुहानूं इहदे गल क्लीयर कर दिंदा, यह कोई अज लड़ाई यह नहीं कि हरियाणा की गुरद्वारा प्रबंधक कमेटी की लड़ाई है, यह है कि जिहड़ी सिखां दी इक नॉलेज संस्था है श्रोमणी गुरद्वारा प्रबंधक कमेटी और जिहनूं वर्ल्ड वाइड जिहनूं एक जिहदी इक आस्था या वर्ल्ड वाइड लोग इन्हें एक्नोलेज करते हैं उन्होंने ढा लाने की सीधी सीधी। चलो एक छोटा होर ब्रेक लवेंगे, ब्रेक तो आखिरी हिस्से में होवेंगे। इस टॉपिक पर बहुत ज़्यादा चर्चा हो सकती है, बहुत ज़्यादा डिबेट हो सकती है, पर जिन्ना समा साडे कोल हैगा असी कोशिश करें उन्ने समय में असी तुहानू ये सारिया चीज़ां समझा सकीए, दस सकीए कि असल में हो की रहा। पर सवाल यह भी हैगा कि जे एस जी पी सी चोणां की मंग कांग्रेस करती है, जे एस जी पी सी दे श्रोमणी कमेटी के इस पूरे मामले के हरियाणा कमेटी के मामले पंजाब सरकार एफीडेविट दिंदी है, फिर सवाल सियासी तो उठन उठनगे। कल्ला यह कौम का मसला नहीं हैगा, यह सियासी ताकत का भी मसला हैगा, तो इस मसले दे विच जिहड़ी कब्जे वाली सियासत हैगी है उस का मसला भी हैगा, तो इस कब्जे वाली सियासत के पिछे मसला वह भी हैगा, केंद्रीय धिरां जिहड़ियां हौली हौली श्रोमणी कमेटी के इंटरवीन करदियां पईआं हैगियां उन्हां दा रोल की हैगा इस सारे मसले पिछे, वह सवाल भी हुणे लाज़मी अपडेट तो वापस आ रहे। सवाल पूछ रहे हैं हरियाणा से गुरुद्वारा मैनेजमेंट कमेटी के हक में कैप्टन सरकार के सुप्रीम कोर्ट में हलफनामे नवा की होगा? प्रसमनजीत सिंह बहुत संखेप च मैनूं जवाब दे दियो, इंदे इस सारे मामले दे विच कल्ले कैप्टन अमरिंदर सिंह तुहानूं जां पंजाब सरकार खड़ी दिखाई दे रही है जां पिछे कोई होर भी दिखाई दे रहा? बिल्कुल होर भी हो सकते हैं, ये कोई अजे उन्नी क्लैरिफिकेशन नहीं है, पर ये जरूरी नहीं है, ये तो क्योंकि सैकटरी दे के क्योंकि धिरां बहुत बनिया हुई हैं, जिहड़ियां धिरां वार वार ये कहिंदियां हैं कि बादल परिवार तो कब्जा छुड़ाउणा, जिहड़ियां धिरां वार वार ये कहिंदियां हैं कि जान बुझ के चोणां नहीं करवाईआं जांदियां, जिहड़ियां धिरां ये कहिंदियां कांग्रेस के हक में खड़े होकर, जिहड़ियां धिरां जिहड़ा ते इल्जाम लाउंदे मतवाजी जथेदार, वह सारियां धिरां कदे पिछे तो नहीं हैगियां? नहीं बिल्कुल हो सकदियां हैं क्योंकि सैकटरी दे के आया अमरिंदर के नाते तो गया नहीं है, तो जिहड़ा होम सैकटरी उन्होंने जो दिता उत्थे एफीडेविट दे दा मतलब है कि सरकार जिहड़ी आ उहदा इन एग्रीमेंट है, भावें इनफॉर्मली होवे कैबिनेट की कोई डिसीजन ना हो, पर उस किस्म का सरकारी इहदे दे विच हो सकता क्योंकि पोलिटिकल इशू भी हैगा। जिहड़ा मेरा इहदे च सोचना हैगा कि पहला तो यह समझो कि धर्म जिहड़ा सिर्फ धर्म ही नहीं हैगा, उहदे विच भी अपनी बड़ी तगड़ी पॉलिटिक्स आ, पैसा आ, इंस्टीट्यूशन आ, वह एक अपनी एक धर्म के अंदर जिहड़ी पॉलिटिक्स हुंदी आ वह हर धर्म के अंदर वह साडे भी बथेरी हैगी, जो उस किस्म की पॉलिटिक्स में थोड़ी अटानमी दे दोगे तो वो
ਵੇਖਣ ਤਾਂ ਚੰਗਾ ਲੱਗਦਾ ਹੈ ਫੈਡਰਲਿਜ਼ਮ ਉਸ ਕਿਸਮ ਦਾ ਹੋਊਗਾ, ਪਰ ਉਹ ਹੌਲੀ ਹੌਲੀ ਉਹ ਲੋਕਲ ਪੋਲੀਟੀਸ਼ੀਅਨਾਂ ਦੇ ਨਾਲ ਆਪਣੀ ਅੰਡਲੀ ਸੰਡਲੀ ਪਾ ਕੇ ਉਹ ਨਾ ਤਾਂ ਇੱਥੇ ਤਾਂ ਕਿਸੇ ਵੱਲ ਨਹੀਂ ਵੇਖਣਗੇ, ਅਕਾਲੀਆਂ ਵੱਲ ਤਾਂ ਦੇਖਣਾ ਕਿ ਅਕਾਲੀਆਂ ਨੂੰ ਤਾਂ ਸਿੱਧਾ ਸਿੱਧਾ ਇਸ ਗੱਲ ਦਾ ਘਾਟਾ ਹੈ ਹੀ ਹੈ। ਪਰ ਸਾਡਾ ਕੰਸਰਨ ਅਕਾਲੀ ਨਹੀਂ ਹੈ, ਕਾਂਗਰਸ ਨਹੀਂ ਹੈ, ਸਾਡਾ ਕੰਸਰਨ ਜੋ ਹਰਦੀਪ ਜੀ ਵਾਰ ਵਾਰ ਕਹਿ ਰਹੇ ਆ ਕਿ ਕੀ ਲੌਂਗ ਰਨ ਦੇ ਵਿੱਚ ਜਿਹੜੇ ਸਿੱਖ ਇੰਸਟੀਟਿਊਸ਼ਨ ਹੋਣਗੇ, ਜੇ ਉਹ ਇੱਥੇ ਪੰਜਾਬ 'ਚ ਬੈਠੇ ਹੋਏ RSS ਦੀ ਇੰਨੀ ਪੈਨੀਟ੍ਰੇਸ਼ਨ ਆ, ਜੇ ਅਸੀਂ ਉਹਨਾਂ ਨੂੰ ਖੁੱਲ੍ਹਾ ਬਿਲਕੁਲ ਹੋਰ ਛੱਡ ਦਿਆਂਗੇ ਤਾਂ ਮੈਨੂੰ ਤਾਂ ਲੱਗਦਾ ਉਹ ਬਿਲਕੁਲ ਕੁਛ ਸਮੇਂ ਦੇ ਅੰਦਰ ਹੀ ਸਾਰਾ ਆਪਣੇ ਆਪ ਦੇ ਅੰਦਰ ਅਬਜ਼ਰਵ ਕਰਕੇ ਉੱਥੇ ਉਹ ਬੰਦੇ ਬਿਠਾ ਦੇਣਗੇ। ਇਸ ਕਰਕੇ ਜ਼ਰੂਰੀ ਹੈ ਕਿ ਜੇ ਕੇਂਦਰ ਜਿਵੇਂ ਉਹ ਕਹਿੰਦੇ ਆ ਸੈਂਟਰਲਾਈਜ਼ ਹੈਗਾ, ਜੇ ਉਹਨੂੰ ਖੋਇਆ ਜਾਂਦਾ ਤਾਂ ਫਿਰ RSS ਦੀ ਪੈਨੀਟ੍ਰੇਸ਼ਨ ਤਾਂ ਘਟੂਗੀ, ਇਹਦਾ ਮਤਲਬ ਕਿ ਨਹੀਂ ਕਿਹਦੇ ਕੋਲ ਖੋਇਆ ਜਾਂਦਾ, ਜੇ ਜਿਹੜਾ ਇਹ ਕਹਿੰਦੇ ਡੀਸੈਂਟਰਲਾਈਜ਼ ਕਰਨਾ ਹੈਗਾ, ਸੋਧ ਕਰਨੀ ਹੈਗੀ ਉਹਦੇ ਵਿੱਚ, ਇੱਥੇ ਜ਼ਿਆਦਾ ਅਧਿਕਾਰ ਦੇਣੇ ਹੈਗੇ ਆ, ਉਹਦੇ ਨਾਲ ਕੇਂਦਰ ਦੀਆਂ ਤਾਕਤਾਂ ਤਾਂ ਘਟਣਗੀਆਂ, ਕੇਂਦਰ ਦੀ ਪੈਨੀਟ੍ਰੇਸ਼ਨ ਘਟੂਗੀ। ਬਿਲਕੁਲ ਪਰ RSS ਦਾ ਜਿਹੜਾ ਮਤਲਬ ਆ ਉਹ ਕੋਈ ਕੇਂਦਰ ਜਾਂ ਨਾ ਕੇਂਦਰ ਨਹੀਂ, ਉਹ ਤਾਂ ਨਾਗਪੁਰ ਤੋਂ ਚੱਲਦੀ, ਉਹ ਦਿੱਲੀ ਤੋਂ ਨਹੀਂ ਚੱਲਦੀ ਹੈ, ਪਰ ਉਹ ਹਰ ਸੂਬੇ ਚ ਸਵਾਲ ਗਲਤ ਵੀ ਕਰ ਜਾਂਦਾ ਵਿੱਚ। ਹਰਦੀਪ ਸਿੰਘ ਜੀ, ਮੈਂ ਗਲਤ ਸਵਾਲ ਕੀਤਾ, ਸਹੀ ਜਵਾਬ ਦੇ ਦਿਓ। ਮੈਂ ਇਸ ਦੇ ਇਹ ਨਜ਼ਰੀਆ ਜਿਹੜਾ ਹੈਗਾ ਇਸ ਨੂੰ ਕਹਾਂ ਕਿ ਮੈਂ ਇਕੱਲਾ ਪ੍ਰਬੰਧ ਕਰਾਂ, ਗੁਰਦੁਆਰਾ ਪ੍ਰਬੰਧ ਲੋਕਲ ਲੈਵਲ, ਲੋਕਲ ਸਿੱਖਾਂ, ਲੋਕਲ ਸੰਗਤ ਵੱਲੋਂ ਹੋ ਜਾਏ ਉਹ ਜ਼ਿਆਦਾ ਬਿਹਤਰ ਹੋਏਗਾ, ਮੈਂ ਫਿਰ ਉੱਥੇ ਸਟਿਕ ਕਰਦਾ। ਇੱਕ ਦੂਜੀ ਜਿਹੜੀ ਗੱਲ ਹੈਗੀ ਹੈ ਕਿ ਇੰਟਰਫੀਰੈਂਸ ਦਾ ਕੀ ਹੈ ਕਿ ਸਮੁੱਚੀ ਕੌਮ ਨੂੰ ਆਪਾਂ ਸਭ ਤੋਂ ਪਹਿਲਾਂ ਹੈਗਾ ਸਤਿਕਾਰ ਦਿੰਦੇ ਹੋਏ ਆ, ਗੁਲਾਮੀ ਕਬੂਲਦੀ ਹੈ ਅਕਾਲ ਤਖਤ ਸਾਹਿਬ ਦੀ ਸਮੁੱਚੀ ਕੌਮ, ਮੰਨ ਲਓ ਪਹਿਲਾਂ ਆ ਗਈ ਗੱਲ, ਅਕਾਲ ਤਖਤ ਜਥੇਦਾਰ SGPC ਦਾ ਮੁਤਾਇਤ ਹੋ ਗਿਆ, ਅਪੁਆਇੰਟੀ ਹੈ, ਫਿਰ ਤੀਜਾ SGPC ਉਹ ਅਕਾਲੀ ਦਲ ਦੀ ਨੀਚੇ ਹੋ ਗਈ, ਅਕਾਲੀ ਦਲ ਜਿਹੜਾ ਹੈਗਾ ਉਹ ਭਾਜਪਾ ਨਾਲ, ਫਿਰ ਉੱਥੇ ਦੀ ਆਪਾਂ ਸੈਂਟਰਲ ਪਾਵਰਸ ਦੀ ਆ ਗਈ ਇੰਟਰਫੀਰੈਂਸ। ਇਸ ਤਰੀਕੇ ਨਾਲ ਸਾਰਿਆਂ ਨੂੰ ਜਦੋਂ ਇੱਕ ਸੈਂਟਰਲੀ ਇੱਕ ਥੱਲੇ ਲੈ ਲਿੱਤਾ ਤੇ ਫਿਰ ਕੁਝ ਬੰਦਿਆਂ ਨੂੰ ਕਾਬੂ ਕਰਨਾ ਉਹ ਬਗਾਨਿਆਂ ਨੂੰ ਜ਼ਿਆਦਾ ਸੌਖਾ ਹੈ, ਇੱਕ ਮੇਰਾ ਨਜ਼ਰੀਆ। ਦੂਜੀ ਚੀਜ਼ ਤੇ ਭਾਜਪਾ ਦੀ ਸਰਕਾਰ ਕਿਹੜਾ ਸਦਾ ਰਹਿਣੀ ਹੈ? ਨਹੀਂ ਰਹਿਣੀ, ਜਿਹੜੀ ਵੀ ਰਹਿਣੀ ਹੈ ਬਗਾਨੀ, ਮੈਂ ਤਾਂ ਕਹਿ ਰਿਹਾ ਨਾ, ਮੈਂ ਬਗਾਨਾ ਤੇ ਮੈਂ ਕਾਨੂੰਨ ਦੀ ਗੱਲ ਕਰ ਰਿਹਾ। ਠੀਕ। ਦੂਸਰੀ ਗੱਲ ਕੀ ਧਰਮ ਕਾਨੂੰਨ ਦਾ ਵਿਸ਼ਾ, ਦੂਜੀ ਗੱਲ ਹੈ। ਤੀਜਾ ਪੱਖ ਹੈ ਜਿਹੜਾ ਦਿੱਲੀ ਕਮੇਟੀ ਅਸੀਂ ਰਲ ਮਿਲ ਕੇ ਅਕਾਲੀ ਦਲ ਨੇ ਇਹ ਆਪ ਬਣਵਾਈ, ਆਪ ਅਸੀਂ ਅੱਗੇ ਹੋ ਕੇ ਕੰਮ ਕੀਤਾ ਸਾਰਾ ਉਹਦੇ ਲਈ ਬਣਵਾਉਣ ਦੇ ਵਿੱਚ ਵੀ। ਚੌਥੀ ਗੱਲ ਪੰਜਾਬ ਰੀਆਰਗੇਨਾਈਜੇਸ਼ਨ ਹੁੰਦੀ ਹੈ 1966 ਪੰਜਾਬੀ ਮੋਰਚੇ ਦੀ ਆਊਟਕਮ ਹੈ ਉਹ, ਉਦੋਂ ਨਹੀਂ ਅਸੀਂ ਸੋਚਿਆ ਕਿ ਵੱਖਰੀ ਸਟੇਟ ਜਾ ਰਹੇ ਹਾਂ, ਉਦੋਂ ਜਦੋਂ ਜੋ ਕੁਛ ਲਿਖਿਆ ਜਾਂਦਾ ਪਿਆ ਜਿਹੜੀ ਅੱਜ ਉਸ ਉੱਤੇ ਇੰਟਰਪ੍ਰੀਟੇਸ਼ਨ ਵੱਖਰੀਆਂ ਹੋ ਰਹੀਆਂ, ਮੈਂ ਉਹੀ ਤੇ ਕਹਿ ਰਿਹਾ ਕਿ ਇਹ ਸਾਰੀ ਇਟ ਇਜ਼ ਆਊਟਕਮ ਆਫ ਦਾ ਪੰਜਾਬੀ ਸੂਬਾ ਮੋਰਚਾ। ਫਿਰ ਜਿਹੜੀ ਹੈਗੀ ਹੈ ਕਿ ਨੌਨ ਸਿੱਖ ਸਟੇਟਸ ਦੀ ਗੱਲ ਇੱਕ ਜਿਹੜੀ ਆਈ ਵੀ ਨੌਨ ਸਿੱਖ ਸਟੇਟਸ ਹੋਣਗੀਆਂ ਉੱਥੇ ਇੰਟਰਫੀਰੈਂਸ ਹੋਏਗੀ। ਅਰੇ ਨੌਨ ਸਿੱਖ ਸਟੇਟਸ ਹੋਰਾਂ ਦੀ ਕੀ ਗੱਲ ਕਰਦੇ, ਤੁਹਾਡੀ ਪੰਜਾਬ ਨੌਨ ਸਿੱਖ ਸਟੇਟ ਹੋਣ ਜਾ ਰਹੀ ਹੈ ਤੇ ਠੀਕ ਹੈ, ਤੇ ਦਾ ਮਤਲਬ ਉਹਨਾਂ ਨੂੰ ਵੀ ਖੁੱਲ੍ਹਾ ਛੱਡ ਦਿੱਤੀ? ਨਹੀਂ, ਮੈਂ ਇਹ ਨਹੀਂ ਕਹਿੰਦਾ, ਮੈਂ ਦੇਖੋ ਇਸ ਤਰ੍ਹਾਂ ਨਹੀਂ ਸਤਾ ਮਨਜੀਤ ਸਿੰਘ ਜੀ, ਇੱਕ ਜਿਹੜਾ ਹੈਗਾ ਤੁਹਾਡਾ ਨਜ਼ਰੀਆ, ਮੈਂ ਆਪਾਂ ਬੈਠ ਕੇ ਡਿਸਕਸ ਕਰਾਂਗੇ ਇਸ ਨੂੰ, ਕਿਉਂਕਿ ਸੀਰੀਅਸ ਡਿਬੇਟ ਚਾਹੀਦੀ ਹੈ ਇਹਨਾਂ ਚੀਜ਼ਾਂ ਦੇ ਉੱਤੇ ਜੀ। ਜਿਹੜੀ ਹੈਗੀ ਹੈ ਗੱਲ ਕਿ ਜਦੋਂ ਇੰਨੀ ਆਪਾਂ ਨੂੰ ਫਿਕਰ ਅੱਜ ਅਗਰ ਆ ਗਈ ਹੈ ਤੇ ਪੰਜਾਬ ਜਿਹੜਾ ਹੈਗਾ ਲਿਖਤਾ ਹੀ ਤੁਸੀਂ ਪੰਜਾਬੀ ਸਪੀਕਿੰਗ ਦੇ ਨਾਂ ਦੇ ਉੱਤੇ ਹੈ, ਪੰਜਾਬੀ ਸਪੀਕਿੰਗ ਸਟੇਟ ਬਣਵਾਈ ਪੰਜਾਬੀ ਸੂਬਾ ਮੋਰਚਾ, ਅੱਜ ਉਹਦੀ ਡੈਮੋਗ੍ਰਾਫੀ ਦੇਖੋ ਕਿੱਥੇ ਨੂੰ ਜਾਂਦੀ ਪਈ ਹੈ, ਉੱਥੇ ਮੋਹਾਲੀ ਜਿਹੜਾ ਹੈ 85% ਸਿੱਖ ਆਬਾਦੀ ਪੰਜਾਬੀ ਆਬਾਦੀ, ਅੱਜ ਜਿਹੜਾ 47 ਤੇ ਆ ਗਿਆ, ਉਹ ਕਿੱਦਾਂ ਆਇਆ ਕੇਵਲ 15 ਸਾਲਾਂ ਦੇ ਵਿੱਚ। ਦ ਥਿੰਗ ਇਜ਼ ਇਹ ਬੜੇ ਸੀਰੀਅਸ ਇਸ਼ੂਜ਼ ਨੇ, ਇਹਨਾਂ ਨੂੰ ਇਕੱਲਾ ਪੋਲੀਟੀਕਲ ਨਜ਼ਰੀਏ ਤੋਂ ਟਾਈਮਿੰਗ ਪੋਲੀਟੀਕਲ ਗੇਮਸ ਦੇ ਨਜ਼ਰੀਏ ਤੋਂ ਨਹੀਂ ਦੇਖਿਆ ਜਾਣਾ। ਇੱਕ ਸਟੈਂਡ ਤਾਂ ਲੈਣਾ ਪੈਣਾ ਹਰਦੀਪ ਸਿੰਘ ਜੀ, ਕੈਪਟਨ ਅਮਰਿੰਦਰ ਸਿੰਘ ਦੇ ਐਫੀਡੇਵਿਟ ਦੇ ਨਾਲ ਹਰਦੀਪ ਸਿੰਘ ਸਟੈਂਡ ਕਰਦੇ? ਦੇਖੋ ਮੈਂ ਦੇਖੋ ਕੀ ਹੈਗਾ, ਜਦੋਂ ਇਹ ਸਬਜੂਡਿਸ ਮੈਟਰ ਹੈਗਾ ਦੋਵਾਂ ਦੇ ਵੱਖਰੀ ਵੱਖਰੀ ਰਾਵਾਂ ਨੇ, ਮੈਂ ਕਿਸੇ ਨਾਲ ਨਹੀਂ ਖੜਦਾ ਇਸ ਗੱਲ ਤੇ। ਮੇਰਾ ਪਰਪਸ ਦੇਖੋ ਤੁਹਾਨੂੰ ਨਹੀਂ, ਜਿਹੜਾ ਇੱਕ ਜੀ ਕਹੀ ਗਈ ਕਿ ਸੂਬਿਆਂ ਨੂੰ ਅਧਿਕਾਰ ਦੇਣੇ ਚਾਹੀਦੇ ਆ, ਤੁਸੀਂ ਉਸ ਨਾਲ ਖੜਦੇ ਹੋ? ਮੈਂ ਕਹਿੰਦਾ ਕਿ ਪ੍ਰਬੰਧ ਜਿਹੜਾ ਹੈ ਉਹ ਸੰਗਤ ਦੇ ਹੱਥ 'ਚ ਆਉਣਾ ਚਾਹੀਦਾ, ਲੋਕਲ ਦੇ ਹੱਥ 'ਚ ਆਉਣਾ ਚਾਹੀਦਾ, ਉਹ ਭਾਵੇਂ ਹਰਿਆਣਾ ਹੋਵੇ ਤੇ ਭਾਵੇਂ ਮੇਰਾ ਜ਼ਿਲ੍ਹਾ ਹੋਵੇ ਤੇ ਭਾਵੇਂ ਹਰਿਆਣਾ ਦੀ ਵੱਖਰੀ ਕਮੇਟੀ ਹੋਣੀ ਚਾਹੀਦੀ ਹੈ ਬਈ, ਪ੍ਰਬੰਧ ਮੰਨ ਲਓ ਪ੍ਰਬੰਧ ਜੇ ਸ਼੍ਰੋਮਣੀ ਕਮੇਟੀ ਆਪਦੀ ਦੇਖ ਰੇਖ ਹੇਠ ਉਹਨਾਂ ਨੂੰ ਦੇ ਰਹੀ ਹੈ, ਸ਼੍ਰੋਮਣੀ ਕਮੇਟੀ ਪਹਿਲਾਂ ਵੀ ਦਾਅਵਾ ਕਰਦੀ ਹੈ ਜਿੱਥੋਂ ਉਹਨਾਂ ਗੋਲਕ ਦਾ ਜਿਹੜਾ ਚੜਾਵਾ ਚੜ੍ਹਦਾ ਸੀ ਉਸ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਫੰਡਸ ਦਿੰਦੇ ਰਹੇ ਹਾਂ, ਹਾਲਾਂਕਿ ਸੰਗਤ ਦਾ ਹੀ ਪੈਸਾ ਸਾਰਾ ਉਹ, ਉਸ ਦੇ ਨਾਲ ਸਾਰਾ ਕੁਝ ਤੋਰਿਆ ਜਾ ਸਕਦਾ? ਦੇਖੋ ਉਹਦੇ ਨਾਲ ਤੋਰਿਆ ਨਹੀਂ ਜਾ ਸਕਦਾ, ਜਿੰਨਾ ਤੋਰਿਆ ਜਾ ਸਕਦਾ ਉਨਾ ਤੋਰੋ। ਮੈਂ ਤਾਂ ਕਹਿੰਦਾ ਕਿ ਜਿਹੜੇ ਲਾਰਜਰ ਇਸ਼ੂਜ਼ ਨੇ, ਐਜੂਕੇਸ਼ਨ ਆ, ਵੈਲਫੇਅਰ ਆ, ਲੀਗਲ ਆਸਪੈਕਟਸ ਨੇ, ਕੌਮੀ ਹੋਰ ਮਸਲੇ ਨੇ, ਇੰਪਲਾਇਮੈਂਟ ਆ, ਯੂਥ ਦੀ ਡਿਵੈਲਪਮੈਂਟ ਹੈਗੀ ਆ, ਕੌਮੀ ਫਾਈਨੈਂਸ਼ੀਅਲ ਇਕਨੋਮਿਕ ਡਿਵੈਲਪਮੈਂਟ ਦੀ ਗੱਲ ਹੈ, ਸੋਸ਼ਲ ਡਿਵੈਲਪਮੈਂਟ ਹੈ, ਇਹਦੇ ਲਈ ਸਾਨੂੰ ਇੰਟਰਨੈਸ਼ਨਲ ਲੈਵਲ 'ਤੇ ਗਲੋਬਲੀ ਸਾਨੂੰ ਇਕੱਠਾ ਹੋਣਾ ਪੈਣਾ। ਠੀਕ, ਉਹਦੇ ਵਿੱਚ ਆਹ ਵੀ ਪਾਰਟ ਹੋਵੇ, ਪੂਰਾ ਇੰਡੀਆ ਪਾਰਟ ਹੋਵੇ। ਰਹੀ ਤੁਹਾਡਾ ਇੱਕ ਜਿਹੜਾ ਸਵਾਲ ਸੀ, ਮੈਂ ਉਹ ਵਿੱਚ ਛੱਡ ਕੇ ਨਹੀਂ ਜਾਣਾ ਚਾਹੁੰਦਾ ਕਿ ਕੀ ਇਹ ਇੰਟਰਫੀਰੈਂਸ ਹੈ, ਕਾਂਗਰਸ ਦੀ ਇੰਟਰਫੀਰੈਂਸ ਹੈ,
मैं एक कहां कि जेड़े नजरिए तो इंटरफेरेंस होवे वो भावे कांग्रेस की हो भावे अकाली दल की हो किसी की हो असी उसके खिलाफ हाँ ठीक है क्लियर साहब एक आखिरी सवाल बहुत छोटा है जवाब मैं चलना चाहिए कानूनी पक्षों तो सियासी पक्षों हुण तुहाडा अगला स्टैप की है केपी जी मैं एक चीज़ ऐड ऑन कर दें कानूनी पक्ष तो भी जिमें इन्होंने गल की कि जी गुरुद्वार की लोकल मैनेजमेंट होनी चाहिए है शायद हरदीप सिंह जी इस गल अणगौलिया कर गए या इन्हों नॉलेज दे विच नहीं है कि जिन्हें डिस्प्यूट 87 के गुरद्वारा साहबान के कोर्ट के है चाहे वह हाई कोर्ट है चाहे निचलिया अदालतों ने उन्हें किसी के नहीं है सो नीचे जी इंडिपेंडेंट एक गल करते हैं उसकी बहुत ज़्यादा लड़ाई है और शायद मैं अगर गलत होवां तो मैं करैक्ट कर देने दूसरी गल कि मैं फिर दोबारा कहना कि लीगल लड़ाई तो कोर्ट के मैटर सबजुडिस है पर जो इंटेंशन है पॉलिटिकल दे पॉलिटिकल तौर ते और सिद्धी सिद्धी पहला कांग्रेस ने बरगाड़ी दी सियासत की थी जो लगे वो मदद पेगी वो मदद पेगी हुणे नवा मुद्दा छेड़ेगा श्रोमणी अकाली दल दा वफ्द हुण हरियाणा सरकार वल जा रहा है जां केंद्र सरकार वल जा रहा है श्रोमणी अकाली दल दी सुप्रीम कोर्ट दे विच डट के लड़ाई लड़ेगा और उत्थों सानू उम्मीद है कि सानू इंसाफ मिले सियासी तौर ते कोई लड़ाई लड़ोगे सियासी तौर ते चाहे वह सेंटर दी सरकार है चाहे हरियाणा दी सरकार है असी इस गल दी लड़ाई जारी रखांगे कि सिखां दे इंस्टीट्यूशंस दे विच इस तरह की दखलअंदाजी बर्दाश्त नहीं करदी सी जिहड़ी हैगी है 87 दे गुरुद्वारा ने वह क्योंकि पहला जिदा पिंड दे कोल ने हुण मैं चप्पड़चिड़ी एग्जाम्पल दिंदा पहला पिंड दा छोटा जिहा गुरुद्वारा सी साडे इत्थे कुछ इलाके दे लोकां ने या उस पिंड दे रहण वाले पुराने ने उन्होंने इकट्ठे होकर एक छोटा जिहा गुरुद्वारा बनाया वड्डा बनता गया इतिहास उस दे नाल जुड़िया होया सी उस तो बाद लोकल्स उस दे विच छोटी मोटी इंटरफेरेंस वो स्टार्टिंग है उस तो बाद नहीं भाई साहब मैं डिस्प्यूट तो फिर देखो अगर स्टार्टिंग से डिस्प्यूट पे गया नहीं तो आप कह रहे हैं कि बड़ी इंस्टीट्यूशन नु भी अपन लोगों को दे दिए नहीं सर नहीं सर बड़ा इनडिसिप्लिन वाली गल हो जाती है बहुत सर नहीं सर नहीं सर किसे देखो की है उदे नाल कौमी तौर ते किते नुकसान नहीं होया जदों जदों लोकल कमेटीज चल दियां सी उदों लोकल संगत दी इनवॉल्वमेंट हैगी है दैट इज ऑलवेज बैटर जदों सेंट्रल सेंट्रल अमृतसर चलदा हैगा ते ओह अपनी मर्जी नाल आके उथों दीयां जायदादां खुर्द-बुर्द कर दिंदा उथे होर नुकसान करदा बहुत सारीयां जिस गल दी इह गल करदे आं ਉਹ ਲੋਕਲ ਕਮੇਟੀਆਂ 'ਚ ਵੀ ਪੰਜ ਮੈਂਬਰ ਹੀ ਚੁਣੇ ਹੋਏ ਹੁੰਦੇ ਆ ਸਾਰਾ ਪ੍ਰਬੰਧ ਉਹ ਪੰਜਾਂ ਕੋਲ ਹੀ ਹੈ ਲੋਕਲ ਸੰਗਤ ਕੋਲੇ ਕੋਈ ਪ੍ਰਬੰਧ ਨਹੀਂ ਪਤਾ ਹੈ 87 ਦੇ ਵਿੱਚ ਪੰਜਾਂ ਕੋਲ ਹੀ ਪ੍ਰਬੰਧ ਆ ਤੇ ਉਹ ਪੰਜੇ ਹੀ ਗੁਰਦੁਆਰਾ ਸਾਹਿਬ ਉਹ ਪੰਜ ਲੋਕਲਸ ਨੂੰ ਜਿਹੜੇ ਨੇ ਜਵਾਬ ਦੇ ਹੁੰਦੇ ਨੇ ਕੋਈ ਲੋਕਲ ਨੂੰ ਜਵਾਬ ਦੇ ਨਹੀਂ ਸਰ ਉਹ ਇਲੈਕਸ਼ਨ ਹੋਈ ਹੈ ਪੰਜੇ ਮੈਂਬਰ ਨੇ ਉਹ ਚਲਾ ਰਹੇ ਨੇ ਉਹ ਲੋਕਲ ਬੰਦਿਆਂ ਦੇ ਪਹੁੰਚ ਦੇ ਵਿੱਚ ਗ੍ਰਾਮ ਸਭਾ ਵਾਲੇ ਨੂੰ ਦੇਖਿਆ ਜਾਵੇ ਨਹੀਂ ਨਹੀਂ ਮੈਂ ਨਹੀਂ ਕਹਿੰਦਾ ਕਿ ਮੈਂ ਗ੍ਰਾਮ ਸਭਾ ਇੱਕ ਅਲੱਗ ਚੀਜ਼ ਆ ਉਹ ਦੇਖੋ ਫਾਰਮਲ ਗਵਰਨੈਂਸ ਦੀ ਗੱਲ ਆ ਜਿਹਦੇ ਵਿੱਚ ਹੋਰ ਵੈਲਫੇਅਰਿਜ਼ਮ ਵੀ ਹੈ ਇੱਕ ਧਰਮ ਦੀ ਗੱਲ ਆ ਪਹਿਲੀ ਗੱਲ ਤੇ ਕਿ ਕਿਸੇ ਵੀ ਸਟੇਟ ਨੂੰ ਕੋਈ ਰਾਈਟ ਨਹੀਂ ਸਾਡੇ ਕਨਸਟੀਟਿਊਸ਼ਨ 'ਚ ਵੀ ਇੰਜ ਲਿਖਿਆ ਕਿ ਉਹ ਧਰਮਾਂ ਦੇ ਵਿੱਚ ਇੰਟਰਫੀਅਰ ਕਰੇ ਜਾਂ ਧਰਮਾਂ ਨੂੰ ਵਰਤੇ ਧਰਮਾਂ ਨੂੰ ਆਜ਼ਾਦ ਕਰਨਾ ਚਾਹੀਦਾ ਉਹਨਾਂ ਨੂੰ ਆਪਣੇ ਢੰਗ ਨਾਲ ਮੈਨੇਜਮੈਂਟ ਕਰਨੀ ਚਾਹੀਦੀ ਹੈ ਗਵਰਨਮੈਂਟ ਨੂੰ ਪਾਰਲੀਮੈਂਟ ਦਾ ਛੁਟਕਾਰਾ ਹੋਣਾ ਚਾਹੀਦਾ ਕੋਈ ਐਕਟ ਨਹੀਂ ਬਣਾਉਣਾ ਚਾਹੀਦਾ ਬਿਲਕੁਲ ਨੰਬਰ 1 ਕੋਰਟ ਕਹਿ ਸਕਦੀ ਹੈ ਕਿ ਇਹ ਧਰਮ ਦੇ ਮਾਮਲੇ 'ਚ ਅਸੀਂ ਨਹੀਂ ਦਖਲ ਦਿੰਦੇ ਕਿੱਥੋਂ ਕਹੂਗੀ ਉਹ ਤੇ ਹੋਰ ਦਬਾਉਣਗੇ ਸਗੋਂ ਜਿੰਨਾ ਵੀ ਵੱਧ ਤੋਂ ਵੱਧ ਹੋਊਗਾ ਇਹ ਕੋਈ ਉਮੀਦ ਨਹੀਂ ਬਹੁਤ ਧੰਨਵਾਦ ਮੇਰੇ ਕੋਲ ਵਕਤ ਨਹੀਂ ਹੈਗਾ ਮਾਗਰ ਸਾਹਿਬ ਵਕਤ ਨਹੀਂ ਹੈਗਾ ਮਾਫ ਕਰਨਾ ਬਹੁਤ ਧੰਨਵਾਦ ਤੁਹਾਡਾ ਕਲੇਸ਼ ਸਰ ਤੁਹਾਡਾ ਬਹੁਤ ਧੰਨਵਾਦ ਹਰਦੀਪ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਪ੍ਰਸਮ ਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਇਸ ਡਿਬੇਟ ਦੇ ਆਖਿਰ ਵਿੱਚ ਮੈਂ ਕੁਝ ਨਹੀਂ ਕਹੂੰਗਾ ਇਸ ਡਿਬੇਟ ਦੇ ਆਖਿਰ ਵਿੱਚ ਸਿਰਫ ਇੱਕ ਸ਼ਬਦ ਹੈਗਾ ਕਮੇਟੀ ਤੇ ਨਵਾਂ ਕਲੇਸ਼ ਪਿਆ ਤੇ ਨਵਾਂ ਕਲੇਸ਼ ਦਾ ਰਸਤਾ ਹਜੇ ਤੱਕ ਸਿਰਫ ਸਿਆਸੀ ਦੇਖਦਾ ਪਿਆ ਜਦੋਂ ਅੱਗੇ ਕੁਝ ਦੇਖੇਗਾ ਮੈਂ ਵਾਪਸ ਇਹ ਡਿਬੇਟ ਲੈ ਕੇ ਆਊਂਗਾ ਬਹੁਤ ਧੰਨਵਾਦ